ਚੜ੍ਹਦੀ ਕਲਾ ਟਾਈਮ ਟੀਵੀ ਵੇਖ ਰਹੇ ਸਮੂਹ ਦਰਸ਼ਕਾਂ ਦਾ ਹਰਪ੍ਰੀਤ ਸਿੰਘ ਦਰਦੀ ਵੱਲੋਂ ਪ੍ਰੋਗਰਾਮ ਖਾਸ ਮੁਲਾਕਾਤ ਦੇ ਵਿੱਚ ਨਿੱਘਾ ਸਵਾਗਤ ਹੈ। ਸਤਿਗੁਰਾਂ ਦਾ ਪਵਿੱਤਰ ਫਰਮਾਨ ਹੈ, ਬੇਨਤੀ ਹੈ ਪਰਮ ਪਿਤਾ ਪਰਮਾਤਮਾ ਅੱਗੇ ਕਿ ਦੇਹ ਸ਼ਿਵਾ ਬਰਮੋ ਹੈ ਸ਼ੁਭ ਕਰਮਨ ਤੇ ਕਬਹੂ ਨਾ ਟਰੋਂ, ਨਾ ਡਰੋਂ ਅਰਸੋਂ ਜਬ ਜਾਏ ਲਰੋਂ, ਨਿਸ਼ਚੈ ਕਰ ਆਪਣੀ ਜੀਤ ਕਰੋ। ਅੱਜ ਦੀ ਇਹ ਖਾਸ ਮੁਲਾਕਾਤ ਮੈਂ ਹਰਪ੍ਰੀਤ ਸਿੰਘ ਦਰਦੀ ਆਪ ਜੀ ਅੱਗੇ ਲੈ ਕੇ ਪੁੱਜ ਰਿਹਾ ਹਾਂ ਕੈਨੇਡਾ ਦੀ ਉਸ ਧਰਤੀ ਤੋਂ ਜਿਸ ਨੇ ਅੱਜ ਉਕਾ ਜੋ ਕੈਨੇਡਾ ਹੈ ਜਿੱਥੇ ਆ ਕੇ ਪੰਜਾਬੀਆਂ ਦੀ ਵਸੋਂ ਹੋਈ, ਖਾਸ ਕਰ ਸਿੱਖਾਂ ਨੇ ਗੁਰੂ ਸਾਹਿਬਾਨ ਦੇ ਨਿਸ਼ਾਨ ਚੁਲਾਏ, ਤਕਰੀਬਨ 125 ਸਾਲ ਤੋਂ ਇੱਥੇ ਆ ਕੇ ਵਸਣਾ ਸ਼ੁਰੂ ਕੀਤਾ। ਅੱਜ ਉਸ ਸ਼ਖਸੀਅਤ ਦੇ ਨਾਲ ਆਪ ਜੀ ਦੀ ਮੁਲਾਕਾਤ ਕਰਾ ਰਹੇ ਹਾਂ ਜਿਹਨੇ ਨਿਸ਼ਚੈ ਕਰਕੇ ਗੁਰੂ ਸਾਹਿਬ 'ਤੇ ਭਰੋਸਾ ਕਰਕੇ ਆਪਣੇ ਜ਼ਿੰਦਗੀ ਦਾ ਸਫ਼ਰ ਜੋ ਕੈਨੇਡਾ ਦੀ ਧਰਤੀ ਤੋਂ ਆ ਕੇ ਸ਼ੁਰੂ ਕੀਤਾ ਅਤੇ ਸਿੱਖੀ ਪ੍ਰਚਾਰ ਪ੍ਰਸਾਰ ਅਤੇ ਸਿੱਖਾਂ ਦੀਆਂ ਜੜ੍ਹਾਂ ਇੱਥੇ ਲਗਾਉਣ ਲਈ ਸਾਰਾ ਜੀਵਨ ਲਗਾ ਦਿੱਤਾ। ਇਸ ਖਾਸ ਮੁਲਾਕਾਤ ਦੇ ਵਿੱਚ ਮੇਰੇ ਨਾਲ ਸਹਿਯੋਗ ਦੇਣਗੇ ਸੰਸਾਰ ਭਰ ਵਿੱਚ ਪ੍ਰਸਿੱਧ ਫੋਟੋ ਜਰਨਲਿਸਟ, ਪੱਤਰਕਾਰ, ਸਾਹਿਤਕਾਰ ਸਰਦਾਰ ਜੈਤੇਗ ਸਿੰਘ ਅਨੰਤ, ਅਤੇ ਮੈਂ ਉਹਨਾਂ ਦਾ ਧੰਨਵਾਦੀ ਵੀ ਹਾਂ ਕਿ ਉਹ ਅੱਜ ਇਸ ਸ਼ਖਸੀਅਤ ਜਿਨ੍ਹਾਂ ਨਾਲ ਅਸੀਂ ਤੁਹਾਡੀ ਮੁਲਾਕਾਤ ਕਰਾ ਰਹੇ ਹਾਂ, ਉਹਨਾਂ ਨਾਲ ਮੁਲਾਕਾਤ ਕਰਾਉਣ ਦੇ ਸਾਡੇ ਇੱਕ ਪੁੱਲ ਵਜੋਂ ਉਹਨਾਂ ਨੇ ਕੰਮ ਕੀਤਾ, ਸਾਡੀ ਸਾਂਝ ਪਾਈ। ਮੇਰੀ ਮੁਰਾਦ ਹੈ ਸਰਦਾਰ ਦਲਜੀਤ ਸਿੰਘ ਜੀ ਸੰਧੂ, ਆਪ ਜੀ ਦਾ ਦੋਹਾਂ ਦਾ ਪ੍ਰੋਗਰਾਮ ਖਾਸ ਮੁਲਾਕਾਤ ਦੇ ਵਿੱਚ ਨਿੱਘਾ ਸਵਾਗਤ ਹੈ ਜੀ। ਵਾਹਿਗੁਰੂ ਜੀ। ਸੰਧੂ ਸਾਹਿਬ, ਤੁਸੀਂ ਕੈਨੇਡਾ ਦੀ ਧਰਤੀ 'ਤੇ ਆਏ, ਉਸ ਵਕਤ ਆਏ ਜਦੋਂ ਪੰਜਾਬੀਆਂ ਦੀ ਪਹਿਚਾਣ ਲਈ ਬੜਾ ਜੂਝਣਾ ਪੈ ਰਿਹਾ ਸੀ, ਅਤੇ ਆ ਕੇ ਪਹਿਲੇ ਆਪਣੇ ਆਪ ਨੂੰ ਸਥਾਪਿਤ ਕੀਤਾ, ਨਾਲ ਸਾਰੇ ਕੰਮ ਕੀਤੇ, ਫਿਰ ਸਿੱਖਾਂ ਦੀ ਪਹਿਚਾਣ ਵਾਸਤੇ ਤੁਸੀਂ ਘਾਲਣਾ ਘਾਲੀਆਂ, ਅਤੇ ਇੱਥੋਂ ਦੇ ਜੋ ਸਾਡੇ ਮੁੱਢਲੇ ਗੁਰੂ ਘਰ ਜੋ ਸਾਡੇ ਬਜ਼ੁਰਗਾਂ ਨੇ ਬਣਾਏ ਸੀ ਉਹਨਾਂ ਦੀ ਸੇਵਾ ਸੰਭਾਲ ਵੀ ਕੀਤੀ। ਇੱਕ ਬੜਾ ਲੰਮਾ ਇਤਿਹਾਸ ਤੁਸੀਂ ਆਪਣੇ ਨਾਲ ਸੰਜੋਈ ਫਿਰਦੇ ਹੋ, ਜੋ ਤੁਸੀਂ ਆਪ ਬਣਾਇਆ, ਆਪ ਸਿਰਜਿਆ, ਆਪ ਨਾਲ ਕੰਮ ਕੀਤਾ। ਮੈਂ ਬੇਨਤੀ ਕਰਾਂਗਾ ਕਿ ਜਿਹੜੀ ਇਹ ਯਾਤਰਾ ਤੁਹਾਡੀ ਸ਼ੁਰੂ ਹੋਈ, ਪੰਜਾਬ ਤੋਂ ਕਿੱਥੋਂ ਸ਼ੁਰੂ ਹੋਈ ਅਤੇ ਫਿਰ ਇੱਥੇ ਆ ਕੇ ਜਿਹੜੀਆਂ ਘਾਲਣਾ ਘਾਲੀਆਂ ਗਈਆਂ, ਉਹਦੇ ਬਾਰੇ ਆਪਣੀ ਜ਼ੁਬਾਨੀ ਤੁਸੀਂ ਸਾਡੇ ਦਰਸ਼ਕਾਂ ਨਾਲ ਇਹ ਕਹਾਣੀ ਸਾਂਝੀ ਕਰੋ। ਪੰਜਾਬ ਤੋਂ ਜਦੋਂ ਮੈਂ ਹਾਲੇ ਬਚਪਨ ਸੀ, ਜਿਹੜੀ ਵਿੱਦਿਆ ਪ੍ਰਾਪਤ ਕੀਤੀ ਉਹ ਪ੍ਰਾਇਮਰੀ ਸਕੂਲ ਸਰੀ ਤੋਂ, ਅਤੇ ਫਿਰ ਖਾਲਸਾ ਹਾਈ ਸਕੂਲ ਸ਼ੰਕਰ ਤੋਂ ਜੀ। ਉਸ ਤੋਂ ਬਾਅਦ ਫਿਰ ਮੈਂ 1954 ਦੇ ਵਿੱਚ ਪਟਿਆਲੇ ਆ ਗਿਆ ਜੀ। ਪਟਿਆਲੇ ਮੈਂ ਤਕਰੀਬਨ 1.5 ਸਾਲ ਰਿਹਾ, ਅਤੇ ਉੱਥੇ ਮੈਂ ਟ੍ਰੇਸਰ ਦਾ ਕੋਰਸ ਕੀਤਾ। ਟ੍ਰੇਸਰ ਦੇ ਕੋਰਸ ਤੋਂ ਕਰਨ ਤੋਂ ਬਾਅਦ ਮੈਨੂੰ ਜੋਬ ਮਿਲ ਗਈ ਫਿਰ ਪੰਜਾਬ ਇਮੀਗ੍ਰੇਸ਼ਨ ਡਿਪਾਰਟਮੈਂਟ ਦੇ ਵਿੱਚ, ਉਹ ਮੈਂ ਟ੍ਰਾਂਸਫਰ ਹੋ ਗਿਆ ਆਪਣੇ ਅੰਬਾਲੇ। ਅੱਛਾ ਜੀ। ਮੈਂ ਅੰਬਾਲੇ ਜਾ ਕੇ ਵੈਸੇ ਗਿਆਨੀ ਦਾ ਕੋਰਸ ਮੈਂ ਪਹਿਲਾਂ ਸ਼ੁਰੂ ਕੀਤਾ ਸੀਗਾ ਪਟਿਆਲੇ, ਫਿਰ ਮੈਂ ਕੰਟੀਨਿਊ ਰੱਖਿਆ ਉਹ ਅੰਬਾਲੇ। ਪਰ ਜਦੋਂ ਸਾਂਝਾ ਪੰਜਾਬ ਸੀ, ਹਾਂਜੀ ਸਾਂਝਾ, ਹਾਂਜੀ, ਅਤੇ ਜਦੋਂ ਪਰ ਥੋੜ੍ਹਾ ਜਿਹਾ ਹਾਲੇ ਟਾਈਮ ਸੀਗਾ ਹਾਲੇ ਮੈਨੂੰ ਐਗਜ਼ਾਮ ਦੇਣ ਦੇ ਵਿੱਚ, ਤਾਂ ਮੈਨੂੰ ਰੇਲਵੇ ਦੇ ਵਿੱਚ ਉਹ ਜੋਬ ਦੀ ਔਫਰ ਆ ਗਈ। ਫਿਰ ਉਹ ਜੋਬ ਮੈਨੂੰ ਮੈਂ ਸਮਝਿਆ ਵੀ ਚੰਗੀ ਹੈਗੀ ਹੈ, ਅਤੇ ਉੱਥੇ ਮੈਂ ਦਿੱਲੀ ਆ ਗਿਆ। ਅੱਛਾ। ਦਿੱਲੀ ਆ ਕੇ ਮੈਂ ਤਕਰੀਬਨ 18 ਸਾਲ ਲਿਆ, ਫਿਰ ਮੈਂ ਉੱਥੋਂ ਡਿਪਲੋਮਾ ਦਾ ਕੋਰਸ ਕੀਤਾ ਪ੍ਰਾਈਵੇਟ ਇੰਜੀਨੀਅਰਿੰਗ ਇੰਸਟੀਚਿਊਟ ਤੋਂ, ਫਿਰ ਆਪਣੇ ਰੇਲਵੇ ਡਿਪਾਰਟਮੈਂਟ ਦੇ ਵਿੱਚ ਮੈਂ ਸੀਨੀਅਰ ਡਰਾਫਟਮੈਨ ਸੀਗਾ ਜਦੋਂ ਮੈਂ 1974 'ਚ ਇੱਥੇ ਆਇਆ ਫੈਮਿਲੀ ਸਮੇਤ। ਅਤੇ ਇੱਥੇ ਜਦੋਂ ਆਇਆ ਮੈਂ, ਅਤੇ ਉਹ ਵੀ ਇੱਕ ਬਹੁਤ ਵੱਡੀ ਕਹਾਣੀ ਹੈਗੀ ਆ। ਜਦੋਂ ਮੈਂ 16 ਅਪ੍ਰੈਲ 1974 ਨੂੰ ਦਿੱਲੀ ਚੜ੍ਹਿਆ ਸੀਗਾ ਅਤੇ 18 ਨੂੰ ਇੱਥੇ ਪਹੁੰਚਿਆ ਸੀ,
ਅੱਛਾ ਜੀ, ਐਡਾ ਲੰਬਾ ਸਫ਼ਰ? ਉਹ ਇਸ ਤਰ੍ਹਾਂ ਸੀਗਾ, ਜਦ ਅਸੀਂ ਆਏ ਆਪਣਾ ਮਨੀਲਾ, ਸਾਨੂੰ ਪਤਾ ਲੱਗਾ ਕਿ ਦਿੱਲੀ ਏਅਰਪੋਰਟ 'ਤੇ ਸਟ੍ਰਾਈਕ ਹੈਗੀ ਆ। ਅੱਛਾ ਜੀ। ਅਤੇ ਉਹ ਕੋਈ ਜਹਾਜ਼ ਨਹੀਂ ਚੱਲ ਰਿਹਾ ਸੀ, ਕੋਈ ਮਤਲਬ ਆਵਾਜਾ ਨਹੀਂ ਸੀ ਹੈਗੀ, ਅਤੇ ਸਾਨੂੰ ਉਹਨਾਂ ਨੇ ਸੈਟਲ ਭੇਜਤਾ। ਸੈਟਲ ਤੋਂ ਫਿਰ ਅਸੀਂ ਬੱਸ ਰਾਹੀਂ ਆਏ, ਅਤੇ ਬੱਸ ਨੇ ਆ ਕੇ ਫਿਰ ਦਿੱਲੀ ਆਪਣੇ ਏਅਰਪੋਰਟ 'ਤੇ ਗਏ। ਏਅਰਪੋਰਟ ਨੇ ਸਾਡਾ ਸਾਰਾ ਕਾਗਜ਼ ਵਗੈਰਾ ਸਾਰੇ ਚੈੱਕ ਕੀਤੇ, ਤਾਂ ਅਸੀਂ ਉੱਥੋਂ ਫਿਰ ਹੋ ਕੇ ਤਾਂ ਫਿਰ ਘਰ ਪਹੁੰਚੇ। ਅਤੇ ਇਸ ਕਰਕੇ ਵਿੱਦਿਆ ਲੰਮਾ ਸਮਾਂ ਲੱਗਿਆ, 18 ਤਰੀਕ ਨੂੰ ਅਸੀਂ ਇੱਥੇ ਪਹੁੰਚੇ ਹਾਂ। ਅੱਛਾ ਜੀ। ਕੋਈ ਬਜ਼ੁਰਗ ਇੱਥੇ ਆਏ ਸੀ? ਪਹਿਲੇ ਮੇਰਾ ਇੱਥੇ ਦੋ ਭਰਾ ਸੀਗੇ, ਅਤੇ ਉਹ ਦੋਨੋਂ ਹੀ ਇੱਥੇ ਸੈੱਟ ਸੀਗੇ, ਅਤੇ ਮੈਂ ਵੈਸੇ ਜਦੋਂ ਆਇਆ ਹੈਗਾ, ਮੈਂ ਆਪਣੀ ਫੈਮਿਲੀ ਸਮੇਤ ਇੱਥੇ ਆਇਆ ਸੀਗਾ। ਮੇਰੇ ਛੋਟੇ ਬ੍ਰਦਰ ਨੇ ਮੇਰਾ ਕੇਸ ਪਹੁੰਚ ਕੀਤਾ ਸੀਗਾ, ਅਤੇ ਉਹਦੇ ਹਿਸਾਬ 'ਤੇ ਮੈਂ ਇੱਥੇ ਪਹੁੰਚਿਆ। ਜਦ ਅਸੀਂ ਘਰ ਆਏ ਤਾਂ ਨੈਕਸਟ ਡੇ ਅਸੀਂ ਮੇਰੇ ਬ੍ਰਦਰ ਕਹਿਣ ਲੱਗੇ ਵੀ ਆਪਾਂ ਚਲੀਏ ਗੁਰਦੁਆਰਾ ਸਾਹਿਬ ਚਲੀਏ, ਅਤੇ ਗੁਰਦੁਆਰਾ ਸਾਹਿਬ ਦਰਸ਼ਨ ਕਰੀ ਜਾ ਕੇ। ਮੈਂ ਕਿਹਾ ਚਲੋ ਚੱਲਦੇ ਹਾਂ, ਜਾਂ ਦੋਨੋਂ ਮੇਰੇ ਬ੍ਰਦਰ ਅਤੇ ਅਸੀਂ ਜਾਂ ਘਰੋਂ ਤੁਰੇ ਅਤੇ ਘਰ ਆਪਾਂ ਉੱਥੇ ਗੁਰਦੁਆਰੇ ਪਹੁੰਚੇ। ਅਤੇ ਜਦ ਮੈਂ ਗੁਰਦੁਆਰੇ ਅੰਦਰ ਵੜਿਆ ਤਾਂ ਮੈਂ ਇੰਤਜ਼ਾਰ ਦੇਖਿਆ, ਮੈਨੂੰ ਇੰਨੇ ਹੈਰਾਨ ਹੋਈ। ਮੈਂ ਕਿਹਾ ਇਹ ਗੁਰਦੁਆਰਾ ਹੈ ਜਿੱਥੇ 95% ਆਦਮੀ ਨੰਗੇ ਸਿਰ ਸੀਗੇ। ਅੱਛਾ। ਈਵਨ ਕਿਹੜੇ ਗੁਰਦੁਆਰਾ ਸਾਹਿਬ ਦੀ ਗੱਲ? ਗੁਰਦੁਆਰਾ ਖਾਲਸਾ ਦਨ ਸਾਡੀ ਰੋਸ ਸਟਰੀਟ ਦੀ ਗੱਲ, ਰੋਸ ਸਟਰੀਟ ਦੀ। ਹਾਂਜੀ, ਰੋਸ ਸਟਰੀਟ ਦੀ। ਉਹੀ ਉਹ ਮੇਨ ਗੁਰਦੁਆਰਾ ਸੀ ਉਸ ਵੇਲੇ, ਗੁਰਦੁਆਰਾ ਅਕਾਲੀ ਸਿੰਘ ਵੀ ਸੀਗਾ, ਅਤੇ ਲੇਕਿਨ ਇਹ ਮੇਨ ਗੁਰਦੁਆਰਾ ਸੀ ਉਸ ਵੇਲੇ। ਜੀ, ਮੈਨੂੰ ਬੜੀ ਹੈਰਾਨੀ। ਮੈਂ ਕਿਹਾ ਇਹ ਗੁਰਦੁਆਰਾ ਹੈ, ਮੈਂ ਤੁਹਾਨੂੰ ਦੱਸਾਂ ਕਿ ਮੈਨੂੰ ਬਹੁਤ ਅਪਸੈਟ ਹੋਇਆ। ਮੈਂ ਬਈ ਇਹ ਮੈਂ ਬ੍ਰਦਰ ਨੂੰ ਕਿਹਾ ਵੀ ਮੈਂ ਇੱਥੇ ਬੈਠ ਨਹੀਂ ਸਕਦਾ। ਅਤੇ ਅਸੀਂ ਤਕਰੀਬਨ ਅੱਧਾ ਘੰਟਾ ਬੈਠੇ ਉੱਥੇ, ਅਤੇ ਅੱਧੇ ਘੰਟੇ ਬਾਅਦ ਅਸੀਂ ਚਲ ਗਏ ਘਰ। ਤਾਂ ਜਾ ਕੇ ਮੇਰੇ ਮਨ ਵਿੱਚ ਇੰਨਾ ਦੁੱਖ ਹੋਇਆ, ਮੈਂ ਕਿਹਾ ਵੀ ਇਹ ਗੁਰਦੁਆਰਾ, ਮੈਂ ਇੰਡੀਆ ਦਾ ਸਫ਼ਰ ਦੇਖਿਆ ਸੀਗਾ ਕਿੰਨੇ ਸਤਿਕਾਰ ਦੇ ਨਾਲ ਲੋਕ ਗੁਰਦੁਆਰੇ ਆਉਂਦੇ ਆ, ਆਪਣੀ ਸਾਰੀਆਂ ਅਰਦਾਸਾਂ ਪੂਰੀਆਂ ਕਰਦੇ ਹੈਗੇ ਆ, ਪਰ ਇੱਥੇ ਲੋਕਾਂ ਦਾ ਕੀ ਹਾਲ ਹੈਗਾ? ਨੰਗੇ ਸਿਰ, ਬਹੁਤ ਸਾਰੇ ਕਮੇਟੀ ਦੇ ਆਦਮੀ ਵੀ ਨੰਗੇ ਸਿਰ ਸੀਗੇ, ਜਿਹੜੇ ਕਿਸੇ ਨੰਗੇ ਸਿਰ ਕਰਦੇ ਸੀਗੇ। ਅੱਛਾ ਜੀ। ਹਾਂਜੀ। ਅਤੇ ਫਿਰ ਮੈਨੂੰ ਬੜਾ ਅਫਸੋਸ ਹੈ, ਮੈਂ ਕਿਹਾ ਵੀ ਕੋਈ ਇਹਦੇ ਵੱਲ ਕਰਨਾ ਚਾਹੀਦਾ। ਇਹ ਇੱਕ ਬੜੀ ਲੰਬੀ ਕਹਾਣੀ ਹੈਗੀ ਆ। ਫਿਰ ਅਸੀਂ ਸਿੱਖ ਸੇਵਕ ਸੁਸਾਇਟੀ ਬਣਾਈ, ਸ਼੍ਰੋਮਣੀ ਕਮੇਟੀ ਨੂੰ ਅਸੀਂ ਟੱਚ ਕੀਤਾ, ਉਹਨਾਂ ਨੇ ਸਾਡੀ ਹੈਲਪ ਬੜੀ ਕੀਤੀ। ਉਸ ਵੇਲੇ ਹਰਚੰਦ ਸਿੰਘ ਲੌਂਗੋਵਾਲ ਸੀਗਾ, ਅਤੇ ਖਾਸ ਕਰ ਟੌਹੜਾ ਸਾਹਿਬ, ਗੁਰਚੰਦ ਸਿੰਘ ਟੌਹੜਾ, ਉਹਨਾਂ ਨੇ ਸਾਨੂੰ ਜੋ ਅਸੀਂ ਮੰਗਿਆ ਉਹਨੂੰ ਦਿੱਤਾ। ਉਹਨਾਂ ਨੇ ਰਾਗੀ ਜਥੇ ਵੀ ਭੇਜਣੇ ਸ਼ੁਰੂ ਕਰਤੇ, ਅਤੇ ਫਿਰ ਅਸੀਂ ਜਿਹੜੀ ਸਿੱਖ ਸੇਵ ਸੁਸਾਇਟੀ ਬਣਾਈ, ਉਹਦੇ ਨਾਂ 'ਤੇ ਅਸੀਂ ਸਾਰਾ ਇਹ ਜਿਹੜੀ ਸਟਰਗਲ ਸੀ ਇਹ ਲੜੀ। ਉਹ 400-500 ਮੈਂਬਰ ਉਸ ਸਿੱਖ ਸੇਵ ਸੁਸਾਇਟੀ ਦਾ, ਅਤੇ ਮੇਰਾ ਖਿਆਲ ਹੈ ਇਸ ਵੇਲੇ ਜਿਹੜੇ ਗੁਰਦੁਆਰੇ ਸਾਰੇ ਹੈਗੇ ਨਾ ਜਿੰਨੇ, ਉਹਨਾਂ ਵਿੱਚ ਕਿਸੇ ਨਾ ਕਿਸੇ ਗੁਰਦੁਆਰੇ ਵਿੱਚ ਸਿੱਖ ਸੁਸਾਇਟੀ ਦਾ ਆਦਮੀ ਤੁਹਾਨੂੰ ਕੰਮ ਮਿਲੂਗਾ ਕੰਮ ਕਰਦਾ, ਕਿਉਂਕਿ ਉਹ ਜਿਹੇ ਲੋਕ ਉੱਥੋਂ ਸੀਗੇ ਨਿਕਲੇ, ਉਹਨਾਂ ਨੇ ਸਾਰੇ ਗੁਰਦੁਆਰੇ ਬਣਾਏ ਹੈਗੇ ਆ। ਅਤੇ ਸਿੱਖ ਰਹਿਤ ਮਰਿਆਦਾ ਨੂੰ ਉੱਥੇ ਸਿੱਖ ਰਹਿਤ ਮੁੱਖ ਰੱਖ ਕੇ, ਹਾਂਜੀ, ਉਹਨਾਂ ਦਾ ਜੋ ਪ੍ਰੋਪਰ ਸਰਕਾਰ ਬਣਦਾ ਹੈ ਉਹ ਉੱਥੇ ਸਥਾਪਿਤ ਕੀਤਾ। ਹਾਂਜੀ। ਇੱਦਾਂ ਉੱਥੇ ਤੋਂ ਦੇਖੋ, ਜਦੋਂ ਰਾਗੀ ਜਥੇ ਕੋਈ ਹੁੰਦਾ ਨਹੀਂ ਸੀ ਹੈਗਾ, ਆਪਣੇ ਉਹਨਾਂ ਨੇ ਆਪ ਨੇ ਰੱਖੇ ਸੀਗੇ, ਇੱਕ ਦੋ ਆਦਮੀ ਆਪਣੇ ਜਿੰਨੇ ਹਿਸਾਬ ਨਾਲ ਕਰਦੇ ਸੀਗੇ, ਤਾਂ ਕੋਈ ਬੜਾ ਪ੍ਰਚਾਰ ਹੈ ਨਹੀਂ ਸੀ ਬਿਲਕੁਲ ਇਸ ਤਰ੍ਹਾਂ ਦਾ ਵੀ। ਅਤੇ ਅਸੀਂ ਬੜਾ ਜ਼ੋਰ ਲਾਇਆ, ਅਸੀਂ ਦੋ ਇਲੈਕਸ਼ਨਾਂ ਵੀ ਲੜੀਆਂ, ਪਰ ਸਾਡੇ ਆਦਮੀ ਜਿਹੜੇ ਸੀ ਮੈਂਬਰ ਸੀਗੇ ਉਹ ਮੈਂਬਰ ਨਹੀਂ ਬਣਦੇ ਸੀਗੇ। ਉਹ ਕਹਿੰਦੇ ਸੀ ਵੀ ਅਸੀਂ ਪੈਸਾ ਹੋਰ ਦੇ ਸਕਦੇ ਗੁਰਦੁਆਰੇ ਨੂੰ, ਪਰ ਜਿਹੜਾ ਅਸੀਂ ਡਨ ਨਹੀਂ ਦੇਣਾ ਉਹਨੂੰ, ਜਿਹੜੀ ਮੈਂਬਰਸ਼ਿਪ ਫੀਸ ਹੀ ਲੱਗੀ ਸੀਗੀ, ਉਹ ਕਹਿੰਦੇ ਡਨ ਹੈਗੇ, ਇਹ ਨਹੀਂ ਦੇਣਾ ਹੈਗਾ। ਤਾਂ ਫਿਰ ਉਹ ਸੁਭਾਵਿਕ ਹੀ ਉਹਨਾਂ ਦਿਨਾਂ ਦੇ ਵਿੱਚ 1978 ਦੇ ਵਿੱਚ ਜਥੇਦਾਰ ਗੁਰਦਿਆਲ ਸਿੰਘ ਅਜਨੋਹਾ ਉਹ ਇੱਥੇ ਆਏ ਸੀ ਟੂਰ ਵਾਸਤੇ, ਅਤੇ ਉਹ ਗੁਰਦੁਆਰੇ ਆਏ ਤਾਂ ਸਾਨੂੰ ਪਤਾ ਲੱਗਾ ਵੀ ਉਹ ਆਇਆ। ਅਸੀਂ 4-5 ਜਣੇ ਫਿਰ ਉਹਨਾਂ ਨੂੰ ਗੁਰਦੁਆਰੇ ਮਿਲੇ, ਅਸੀਂ ਕਿਹਾ ਤੁਸੀਂ ਦੇਖਿਆ ਗੁਰਦੁਆਰਾ? ਕਹਿੰਦਾ ਵੀ ਮੈਂ ਸਭ ਕੁਝ ਦੇਖ ਲਿਆ ਹੈਗਾ, ਪਰ ਇਹਨੂੰ ਤੁਹਾਡਾ ਫਰਜ਼ ਹੈ, ਮੈਂ ਕੁਛ ਨਹੀਂ ਕਰ ਸਕਦਾ, ਮੈਂ ਕੀ ਕਰ ਸਕਦਾ ਇਸ ਲਈ, ਤੁਸੀਂ ਕਰੋ। ਅਤੇ ਮੈਂ ਕਿਹਾ, ਅਸੀਂ ਉਹਨੂੰ ਕਿਹਾ ਵੀ ਇਹ ਸਾਨੂੰ ਅਸੀਂ ਮੈਂਬਰ ਨਹੀਂ ਬਣਦੇ ਹੈਗੇ, ਇਹ ਆਪਣੇ ਆਪ ਮੈਂਬਰ ਬਣਾ ਕੇ ਥੋੜ੍ਹੇ ਜਿਹੇ ਕਮੇਟੀ ਬਣਾ ਲੈਂਦੇ ਆ ਅਤੇ ਸਾਲ ਲੱਗੇ ਰਹਿੰਦੇ ਆ। ਉਹ ਕਹਿੰਦੇ ਵੀ ਤੁਸੀਂ ਮੈਂਬਰ ਬਣੋ, ਮੈਂ ਸਾਡੇ ਮੈਂਬਰ ਨਹੀਂ ਬਣਦੇ ਹੈਗੇ। ਅਤੇ ਮੈਂ ਕਿਹਾ ਵੀ, ਕਹਿੰਦਾ ਤੁਸੀਂ ਇੱਦਾਂ ਕਰੋ, ਤੁਸੀਂ ਇੱਕ ਕਮੀਟਿੰਗ ਬੁਲਾਓ, ਅਤੇ ਅਸੀਂ ਮੀਟਿੰਗ ਦੇ ਵਿੱਚ ਮੈਂ ਆਊਂਗਾ, ਤੁਹਾਡੇ ਜਿਹੜੇ ਮੈਂਬਰ ਆ ਸਾਰਿਆਂ ਨੂੰ ਦੱਸਾਂਗਾ। ਇੱਥੇ ਗੁਰਦਿਆਲ ਸਿੰਘ ਨੀਲ ਹੈਗੇ ਆ, ਬੜੇ ਪਤਵੰਤ ਅਤੇ ਸੱਜਣ ਨੇ, ਉਹ ਪ੍ਰਿੰਸੀਪਲ ਸੀ ਇੱਥੇ, ਡਿਪਟੀ ਮਤਲਬ ਵਾਈਸ ਪ੍ਰਿੰਸੀਪਲ ਸੀ ਕਿ ਸਕੂਲ ਦੇ ਵਿੱਚ। ਉਹਨਾਂ ਦੇ ਘਰ ਫਿਰ ਅਸੀਂ ਮੀਟਿੰਗ ਸੈੱਟ ਕੀਤੀ, ਉੱਥੇ ਆਏ, ਅਤੇ ਤਕਰੀਬਨ ਅਸੀਂ 20-25 ਆਦਮੀ ਨੂੰ ਫੋਨ ਕੀਤੇ, ਅਤੇ 70-80 ਆਦਮੀ ਹੋ ਗਏ ਘਰ 'ਚ ਬੈਠੋ, ਥਹਿ ਨਹੀਂ ਸੀ ਹੈਗਾ। ਅਤੇ ਗੁਰਦਿਆਲ ਸਿੰਘ ਜਿਹਨੂੰ ਆਇਆ, ਅਸੀਂ ਉਹਨਾਂ ਨੂੰ ਦੱਸਿਆ ਵੀ ਆਹ ਸਾਡੀ ਪ੍ਰੋਬਲਮ ਹੈਗੀ ਆ। ਉਹਨੂੰ ਫਿਰ ਖੜੇ ਹੋ ਕੇ ਦੱਸਿਆ, ਕਹਿੰਦਾ ਵੀ ਦੇਖੋ
ਜਿਹੜੀ ਜੇ ਤੁਸੀਂ ਗੁਰਦੁਆਰੇ ਦਾ ਮਾਹੌਲ ਚੇਂਜ ਕਰਨਾ ਚਾਹੁੰਦੇ ਹਾਂ ਤਾਂ ਇਹਦਾ ਕੋਈ ਤਰੀਕਾ ਨਹੀਂ, ਮੇਰੇ ਕੋਈ ਕਸੌਟੀ ਨਹੀਂ ਹੈਗੀ, ਮੈਂ ਤੁਹਾਡਾ ਕੁਛ ਨਹੀਂ ਕਰ ਸਕਦਾ ਇਸ ਲਈ, ਇਹ ਤੁਹਾਨੂੰ ਆਪ ਕਰਨਾ ਪਊਗਾ। ਤੁਸੀਂ ਮੈਂਬਰ ਬਣੋ, ਮੈਂਬਰ ਬਣ ਕੇ ਮੈਂਬਰ ਫੀਸ ਹਟਾ ਦਿਓ। ਉਹਦੀ ਸਪੀਚ 'ਤੇ ਇੰਨਾ ਅਸਰ ਹੋਇਆ ਲੋਕਾਂ ਦਾ, ਬਹੁਤ ਮਤਲਬ ਅਸੀਂ ਐਪਰੀਸ਼ੀਏਟ ਕੀਤਾ ਉਹਨੂੰ, ਉਹਦਾ ਐਟੀਟਿਊਡ ਵੀ ਬਹੁਤ ਚੰਗਾ ਸੀਗਾ ਅਤੇ ਅਸੀਂ ਮੈਂਬਰ ਬਣੇ ਸ਼ੁਰੂ ਕਰ ਦਿੱਤੇ। ਟੋਟਲ ਮੈਂਬਰਸ਼ਿਪ 1978 ਦੇ ਵਿੱਚ ਤਕਰੀਬਨ 3,500 ਦੇ ਕਰੀਬ ਬਣਿਆ ਅਤੇ ਸਾਡੇ ਜਿਹੜੇ ਮੈਂਬਰ ਸੀਗੇ ਉਸ 1,250 ਸੀਗੇ 1250 ਅਤੇ ਜਿਹੜੀ ਪੁਰਾਣੀ ਕਮੇਟੀ ਸੀਗੀ ਉਹਨਾਂ ਦੇ ਮੈਂਬਰ ਸੀ ਤਕਰੀਬਨ 1,800-1,850 ਅਤੇ ਟੋਟਲ ਮੈਂਬਰਸ਼ਿਪ ਜਿਹੜੇ ਮੈਂਬਰ ਭੁਗਤੀ ਉਹ ਸੀਗੀ 2,400 ਦੇ ਕਰੀਬ ਸੀਗੀ। 2,400 ਦੇ ਵਿੱਚੋਂ ਅਤੇ 11 ਦੀ ਕਮੇਟੀ ਸੀਗੀ, 6 ਆਦਮੀ ਸਾਡੇ ਚੁਣੇ ਗਏ, 5 ਆਦਮੀ ਅਪੋਜ਼ਿਸ਼ਨ ਦੇ ਸੀਗੇ। ਪਰ ਲੱਕੀਲੀ ਪ੍ਰਧਾਨ ਸੈਕਟਰੀ ਅਤੇ ਖਜ਼ਾਨਚੀ ਸਾਡੇ ਸੀਗੇ ਅਤੇ ਉਹ ਫਿਰ ਅਸੀਂ ਕੰਟਰੋਲ ਕਰ ਲਿਆ ਹੌਲੀ ਹੌਲੀ ਉਹਨੂੰ, ਫਿਰ ਅਸੀਂ ਉਹਨੂੰ ਸ਼ੁਰੂ ਕੀਤਾ। ਔਰ ਜਿੰਨੀਆਂ ਸਾਰੀਆਂ ਜਿੰਨਾ ਸਾਰਾ ਗੁਰਦੁਆਰੇ ਮਤਲਬ ਸਾਰੇ ਗੁਰਦੁਆਰੇ ਨੇ ਇਸ ਨੂੰ ਫੋਲੋ ਕੀਤਾ, ਉਦੋਂ ਬਾਅਦ ਮਤਲਬ ਉਸ ਵੇਲੇ ਜਿੰਨੇ ਵੀ ਚੰਗੇ ਰਾਗੀ ਢਾਡੀ ਪ੍ਰਚਾਰਕ ਸਹੀ ਸੀਗੇ ਸਾਰੇ ਮੰਗਵਾਏ 1979 ਤੋਂ ਲਾ ਕੇ ਮਤਲਬ ਇਹ 1994-95 ਤਾਈਂ ਇੱਕ ਇਹੋ ਇੱਕ ਹੁੰਦਾ ਗੋਲਡਨ ਪੀਰੀਅਡ ਅਸੀਂ ਕਹਿੰਦੇ ਹਾਂ ਸਿੱਖ ਗੁਰਦੁਆਰੇ ਵਿੱਚ ਸੀਗਾ ਅਤੇ ਉਹਨਾਂ ਨੇ ਸਾਨੂੰ ਕਾਫੀ ਮਤਲਬ ਸਾਰੇ ਸੰਗਤ ਨੇ ਸਹਿਯੋਗ ਦਿੱਤਾ ਜਿਹਦੇ ਨਾਲ ਮਿਲੇ ਔਰ ਸਾਰੇ ਜਿਹੜੇ ਸੰਗਤ ਸੀਗੇ ਅਸੀਂ ਵੀ ਤੁਸੀਂ ਗੁਰਦੁਆਰਾ ਸਾਹਿਬ ਦਾ ਜਿਹੜਾ ਰਹਿਤ ਮਰਿਆਦਾ ਸਥਾਪਿਤ ਕਰਨ ਦੇ ਵਿੱਚ ਤੁਸੀਂ ਕਾਮਯਾਬ ਹੋ ਗਏ ਉੱਥੇ ਅਤੇ ਉਹੀ ਫਿਰ ਬਾਕੀ BC ਬ੍ਰਿਟਿਸ਼ ਕੋਲੰਬੀਆ ਅਤੇ ਕੈਨੇਡਾ ਦੇ ਗੁਰਦੁਆਰਿਆਂ ਨੇ ਫੋਲੋ ਕੀਤਾ ਵੀ ਢੰਗ ਨਾਲ। ਪਹਿਲਾਂ 2 ਸਾਲ ਨਾ ਪਰ ਸਾਨੂੰ ਪ੍ਰੋਬਲਮ ਬਹੁਤ ਆਈ ਕਿਉਂਕਿ ਜਿਹੜੇ ਆਦੀ ਸੀਗੇ ਨੰਗੇ ਸਿਰ ਆਉਣ ਦੇ ਉਹਨਾਂ ਨੇ ਨੰਗੇ ਸਿਰ ਆਉਣੇ ਉਹ ਸ਼ੁਰੂ ਨਹੀਂ ਉਹ ਨਹੀਂ ਹਟੇ ਨਹੀਂ ਉਹ ਹੁਣ ਅਸੀਂ 1979-80 ਤਾਈਂ ਆਉਂਦੇ ਰਹੇ ਆ ਪਰ ਅਸੀਂ ਗਿਆਨੀ ਕੋਲ ਅਸੀਂ ਆਪ ਅਪੀਲ ਕਰਦੇ ਸੀਗੇ ਉਹ ਅਸਰ ਹੋਇਆ ਫਿਰ ਸਾਰੇ ਲੋਕ ਜਿਹੜੇ ਹੈਗੇ ਆ ਉਹ ਸੈੱਟ ਆ ਕੇ ਆਉਣ ਲੱਗ ਪਏ ਜਿਹੜੀ ਮਰਿਆਦਾ ਅਸੀਂ ਬਹਾਲ ਕਰ ਦਿੱਤੀ ਅਤੇ ਬਾਕੀ ਸਾਡਾ ਸ਼੍ਰੋਮਣੀ ਕਮੇਟੀ ਨੇ ਬਹੁਤ ਸਾਥ ਦਿੱਤਾ ਜਿਹੜਾ ਜੱਥਾ ਅਸੀਂ ਮੰਗਿਆ ਉਹਨੂੰ ਦਿੱਤਾ ਕੋਈ ਪ੍ਰਚਾਰ ਕੋਈ ਨਹੀਂ ਮੰਗਿਆ ਉਹ ਪ੍ਰਚਾਰ ਦਾ ਸਦਕਾ ਸੀਗਾ ਕਿ ਸਾਰੇ ਕੈਨੇਡਾ ਦੇ ਵਿੱਚ ਹੀ ਇਹ ਲਹਿਰ ਚੱਲ ਰਹੀ। ਮੈਂ ਜਿਵੇਂ ਦਰਸ਼ਕਾਂ ਨੂੰ ਪਹਿਲੇ ਦੱਸਿਆ ਵੀ ਨਿਸ਼ਚੈ ਕਰ ਆਪਣੀ ਜੀਤ ਕਰੋ, ਨਿਸ਼ਚੈ ਮਤਲਬ ਅਰਦਾਸ ਕਰਕੇ ਜੇ ਅਸੀਂ ਕੰਮ ਕਰਨਾ ਸ਼ੁਰੂ ਕਰਦੇ ਹਾਂ ਅਰਦਾਸ ਦੇ ਉੱਤੇ ਟੇਕ ਭਰੋਸਾ ਰੱਖਦੇ ਹਾਂ ਅਤੇ ਸਤਿਗੁਰੂ ਜ਼ਰੂਰ ਸਾਡੇ ਝੋਲੀਆਂ ਖੁਸ਼ੀਆਂ ਪਾਉਂਦੇ ਫਤਿਹ ਆਦਿ ਬਖਸ਼ਦੇ ਨੇ। ਮੈਂ ਦਰਸ਼ਕਾਂ ਨੂੰ ਦੱਸਣਾ ਚਾਹਾਂਗਾ ਕਿ ਸਰਦਾਰ ਦਲਜੀਤ ਸਿੰਘ ਜੀ ਸੰਧੂ ਉਸ ਏਰੀਏ ਨੂੰ ਪਿੰਡ ਨੂੰ ਬਿਲੋਂਗ ਕਰਦੇ ਹਨ ਜਿੱਥੋਂ ਕੁਲਦੀਪ ਸਿੰਘ ਵਡਾਲਾ ਹੋਰਾਂ ਨੇ ਅਰਦਾਸਾਂ ਕਰ ਕਰਕੇ ਅੱਜ ਦਾ ਜੋ ਲਾਂਘਾ ਅਸੀਂ ਕਰਤਾਰਪੁਰ ਸਾਹਿਬ ਦਾ ਦੇਖ ਰਹੇ ਹਾਂ ਇਹ ਉਹਨਾਂ ਦੀਆਂ ਅਰਦਾਸਾਂ ਦੇ ਸਦਕਾ ਇਹ ਹੈ ਕਿ ਉਹ ਆਪਣੇ ਸਾਰਾ ਜੀਵਨ ਭਰ ਇਸ ਲਾਂਘੇ ਦੇ ਖੁੱਲ੍ਹਣ ਦੀ ਅਰਦਾਸ ਉਹਨਾਂ ਨੇ ਕੀਤੀ ਅਤੇ ਅੱਜ ਸਤਿਗੁਰਾਂ ਦੇ ਦਰਬਾਰ 'ਚੋਂ ਅਰਦਾਸ ਪ੍ਰਵਾਨ ਹੋਈ ਹੈ ਅਤੇ ਉਹ ਲਾਂਘਾ ਖੁੱਲ੍ਹ ਗਿਆ ਅਤੇ ਉਸੇ ਹੀ ਨਿਸ਼ਚੈ ਕਰਕੇ ਸਰਦਾਰ ਦਲਜੀਤ ਸਿੰਘ ਸੰਧੂ ਵਰਾਂ ਨੇ ਇੱਥੇ ਕੈਨੇਡਾ ਦੀ ਧਰਤੀ 'ਤੇ ਆ ਕੇ ਗੁਰਮਰਿਆਦਾ ਨੂੰ ਲਾਗੂ ਕਰਾਉਣ ਲਈ ਜੋ ਘਾਲਣਾ ਘਾਲੀਆਂ ਹਨ ਉਹਨਾਂ ਦੀ ਜ਼ਬਾਨੀ ਅਸੀਂ ਸੁਣ ਰਹੇ ਹਾਂ। ਮੈਂ ਨਾਲ ਦੱਸਣਾ ਚਾਹਾਂਗਾ ਵਰਲਡ ਸਿੱਖ ਆਰਗਨਾਈਜੇਸ਼ਨ ਇੱਕ ਐਸੀ ਮਨੁੱਖੀ ਅਧਿਕਾਰ ਸੰਸਥਾ ਇੱਥੇ ਸਥਾਪਿਤ ਹੋਈ ਇਹ ਉਹਨਾਂ ਦੇ ਫਾਊਂਡਰ ਮੈਂਬਰਾਂ 'ਚੋਂ ਹਨ ਜਿਨ੍ਹਾਂ ਨੇ ਜਿਤਨੇ ਸਿੱਖਾਂ ਦੇ ਅਧਿਕਾਰ ਸਨ ਜਾਂ ਮਨੁੱਖੀ ਅਧਿਕਾਰਾਂ ਦੇ ਤੌਰ 'ਤੇ ਜਿਹੜੇ ਹੱਕ ਸਨ ਉਹ ਲੈਣ ਲਈ ਬਹੁਤ ਘਾਲਣਾਵਾਂ ਘਾਲੀਆਂ ਹਨ। ਮੈਂ ਚਾਹਾਂਗਾ ਉਸ ਬਾਰੇ ਵੀ ਆਪ ਜੀ ਦਰਸ਼ਕਾਂ ਨਾਲ ਆਪਣੀ ਗੱਲਬਾਤ ਸਾਂਝੀ ਕਰੋ। 1984 ਦੇ ਵਿੱਚ ਜਦੋਂ ਇਹ ਘੱਲੂਘਾਰਾ ਹੋਇਆ ਦਰਵਾਸਾ ਵਾਲਾ ਉਦੋਂ ਗੁਰਦੁਆਰਾ ਜਿਹੜਾ ਸੀਗਾ ਖਾਲਸਾ ਦਾ ਸੋਸਾਇਟੀ ਇਹ ਮੇਨ ਗਿਣੀ ਜਾਂਦੀ ਸੀ ਸਟੇਜ ਉਸ ਵੇਲੇ ਜੀ ਤਾਂ ਉਸ ਜ਼ਿਆਦਾ ਜਦ ਇਸ ਸਾਰਾ ਉੱਥੋਂ ਝਗੜਾ ਹੋਇਆ ਇੰਨਾ ਲੋਕਾਂ ਦੇ ਮਨ ਬਹੁਤ ਬਲੁੰਦਰੇ ਗਏ ਸੀਗੇ ਬਹੁਤ ਲੋਕ ਅਪਸੈਟ ਸੀਗੇ ਬਈ ਅਸੀਂ ਕੁਝ ਨਾ ਕਰਨਾ ਚਾਹੀਦਾ ਹੈਗਾ ਫਿਰ ਅਸੀਂ ਇੱਕ ਕਮੇਟੀ ਭੇਜੀ ਆਪਣੇ ਨਿਊਯਾਰਕ ਬਈ ਨਿਊਯਾਰਕ ਕਮੇਟੀ ਨੂੰ ਭੇਜੀ ਅਸੀਂ ਉਹਨੂੰ ਕਿਹਾ ਵੀ ਤੁਸੀਂ ਮਿਲ ਕੇ ਆਓ ਕੌਂਸਲ ਜਨਰਲ ਨੂੰ ਬਈ ਕੁਝ ਉੱਥੇ ਜਿਹੜਾ ਸਿਕਿਉਰਟੀ ਜਨਰਲ ਹੈਗਾ ਉਹਨੂੰ ਮਿਲੀਏ ਮਿਲ ਕੇ ਤਾਂ ਉਹਨੂੰ ਆਪਣਾ ਆਪਣੇ ਦੁੱਖ ਦੱਸੀਏ ਤਾਂ ਉਹ ਤਾਂ ਕਿ ਆਪਣੀ ਹੈਲਪ ਕੋਈ ਕਰ ਸਕਣ ਅਤੇ ਉਹ ਜਦ ਮੁੜ ਕੇ ਆਏ ਉਹਨਾਂ ਨੇ ਦੱਸਿਆ ਕਿ ਉਹ ਕਹਿੰਦੇ ਆ ਵੀ ਕੋਈ
ਕੋਈ ਸੰਸਥਾ ਚਾਹੀਦੀ ਆ ਜਿਹੜੀ ਕਿ ਸਾਰੇ ਸਿੱਖਾਂ ਨੂੰ ਰਿਪ੍ਰਜੈਂਟ ਕਰੇ, ਬਈ ਅਸੀਂ ਜਿਹੜਾ ਤੁਹਾਡੇ ਇੱਦਾਂ ਇੱਕ ਦੋ ਆਦਮੀਆਂ ਨੇ ਜਾ ਕੇ ਸੁਸਾਇਟੀ ਦੇ ਆਏ ਅਤੇ ਕਹੇ ਤਾਂ ਅਸੀਂ ਤੁਹਾਨੂੰ ਕੁਛ ਨਹੀਂ ਕਰ ਸਕਦੇ, ਉਹਨਾਂ ਨੇ ਬੜਾ ਗੁੱਡ ਰਿਸਪੋਂਸ ਦਿੱਤਾ, ਫਿਰ ਆਣ ਕੇ ਉਦੋਂ ਬਾਅਦ ਹੀ ਡਬਲ ਜੋਸੇ ਬਣੀ ਆ ਫਿਰ। ਅੱਛਾ, ਫਿਰ ਬਾਅਦ 'ਚ ਡਬਲ ਜੋਸੇ ਬਣਾਈ ਹੈਗੀ ਆ। ਉਹ ਡਬਲ ਜੋਸੇ ਬਣਾਉਣ ਦੇ ਵਿੱਚ ਵੀ ਬਹੁਤ ਸਾਰੇ ਸੱਜਣ ਸੀਗੇ ਅਤੇ ਜਿਹਨਾਂ ਨੇ ਇਸ ਵਿੱਚ ਬੜਾ ਆਪਣਾ ਘਾਲਣਾ ਕਰ ਲਈ ਹੈਗੀ ਆ, ਤਾਂ ਉਹਦੇ ਵਿੱਚ ਮੈਂ ਵੀ ਇੱਕ ਸੀਗਾ ਉਹਨਾਂ ਬਹੁਤ, ਇੱਕ ਆਦਮੀ ਨਹੀਂ ਸੀ ਉਸ ਵੇਲੇ ਬਹੁਤ ਸੀਗੇ, ਕਿਉਂਕਿ ਲੋਕ ਬਹੁਤ ਦੁਖੀ ਸੀਗੇ ਕਿ ਸਾਡਾ ਦਰਬਾਰ ਸਾਹਿਬ ਜੇ ਅਤੇ ਗੌਰਮੈਂਟ ਨੇ ਆਪ ਅਟੈਕ ਕੀਤਾ ਹੈਗਾ, ਔਰ ਉਹਨਾਂ ਨੇ ਆਪਣਾ ਜਿਹਾ ਗੁੱਸਾ ਸੀ ਕਈਆਂ ਤਰ੍ਹਾਂ ਦੇ ਨਾਲ ਕੰਨਾ ਫਿਰੋ ਕੀਤਾ, ਪਰ ਅਸੀਂ ਕੋਸ਼ਿਸ਼ ਕੀਤੀ ਆ ਕਿ ਇਸ ਮੁਲਕ ਦੇ ਕਾਨੂੰਨ ਦੇ ਵਿੱਚ ਰਹਿ ਕੇ ਉਹਨੂੰ ਆਪਣਾ ਕਰੀਏ, ਅਤੇ ਜਿਹੜਾ WSO ਵੀ ਹੈਗੀ ਆ ਇਹ ਵੀ ਇਹ ਕੋਈ ਵਾਇਲੈਂਸ ਨੂੰ ਪ੍ਰਮੋਟ ਨਹੀਂ ਕਰਦੀ ਹੈਗੀ, ਪਰ ਇਹਨਾਂ ਦਾ ਇਹ ਮਤਲਬ ਜ਼ਰੂਰ ਹੈਗਾ ਕਿ ਆਪਣੇ ਸਿੱਖ ਜਿਹੜੇ ਰਾਈਟਸ ਹੈਗੇ ਆ, ਸਿੱਖਾਂ ਦੇ ਜਿਹੜੀਆਂ ਹੱਕਾਂ ਮੰਗਾਂ ਨੇ, ਉਹਦੇ ਵਿੱਚ ਅਸੀਂ ਜ਼ਰੂਰ ਲੜਦੇ ਹੈਗੇ ਹਾਂ। ਮੇਰੇ ਨਾਲ ਸਰਦਾਰ ਜੈਤੇਗ ਸਿੰਘ ਜੀ ਅਨੰਤ ਵੀ ਨੇ, ਜੋ ਹਿਸਟੋਰੀਅਨ ਵੀ ਨੇ, ਸਾਹਿਤਕਾਰ ਵੀ ਨੇ, ਅਤੇ ਜਿਨ੍ਹਾਂ ਨੇ ਆਪਣੇ ਅੱਖੀਂ ਦੇਖਿਆ ਵੀ ਹੈ ਅਤੇ ਲਿਖਿਆ ਵੀ ਹੈ ਇਤਿਹਾਸ ਨੂੰ। ਮੈਂ ਚਾਹਾਂਗਾ ਵੀ ਸਰਦਾਰ ਦਲਜੀਤ ਸਿੰਘ ਸੰਧੂ ਵਰਾਂ ਦੇ ਨਾਲ ਆਪ ਜੀ ਨੂੰ ਕੰਮ ਕਰਦੇ ਹਾਂ, ਕਾਫੀ ਵਰੇ ਹੋ ਗਏ ਹੈ, ਅਤੇ ਇੱਥੇ ਕੈਨੇਡਾ ਦੀ ਧਰਤੀ 'ਤੇ ਆ ਕੇ ਵੱਸ ਕੇ ਵੀ ਆਪ ਜੀ ਲੋਕਲ ਤੌਰ 'ਤੇ ਹਰ ਤਰ੍ਹਾਂ ਨਾਲ ਵਿਚਰ ਰਹੇ ਹੋ, ਅਤੇ ਆਪ ਜੀ ਦੇ ਕੀ ਖਿਆਲ ਹਨ ਸਰਦਾਰ ਦਲਜੀਤ ਸਿੰਘ ਸੰਧੂ ਦੀ ਜੋ ਯਾਤਰਾ ਹੈ, ਜੋ ਇਹਨਾਂ ਨੇ ਇੱਥੇ ਔਰਗਨਾਈਜੇਸ਼ਨ ਸਥਾਪਿਤ ਕੀਤੀਆਂ ਹਨ ਅਤੇ ਹੋਰ ਜਿਹੜੇ ਕੰਮ ਕਰ ਰਹੇ ਹਨ ਉਸ ਬਾਰੇ? ਜਿੱਥੋਂ ਤੱਕ ਸਰਦਾਰ ਦਲਜੀਤ ਸਿੰਘ ਸੰਧੂ ਦੇ ਜਿਹੜੇ ਸਾਡੇ ਕਾਰਜ ਨੇ, ਜਿਹਨੂੰ ਆਪਾਂ ਪੰਥਕ ਕਾਰਜ ਕਹਿੰਦੇ ਹਾਂ, ਜਿਹੜੇ ਕਾਰਜ ਸਾਡੇ ਨੇ, ਜਿਹੜੇ ਸਿੱਖ ਸੋਚ ਦੇ ਕਾਰਜ ਨੇ, ਜਿਹੜੇ ਸਿੱਖ ਵਿਰਾਸਤ ਦੇ ਕਾਰਜ ਨੇ, ਇਹਨਾਂ ਦਾ ਇੱਕ ਅਹਿਮ ਰੋਲ ਹੈ ਕਿ ਜਿੰਨੇ ਵੀ ਇੱਥੇ ਸਾਡੇ ਇਸ ਵਕਤ ਸਿੱਖ ਇੰਸਟੀਚਿਊਟ ਨੇ, ਸਿੱਖ ਗੁਰਦੁਆਰੇ ਨੇ, ਉਹਨਾਂ ਦੇ ਸਾਰੇ ਪ੍ਰਬੰਧਕਾਂ ਦੇ ਵਿੱਚੋਂ ਉਹ ਇੱਕ ਸਭ ਤੋਂ ਵਧੇਰੇ ਸੂਝਵਾਨ, ਤਜਰਬੇਕਾਰ, ਦੂਰ ਅੰਦੇਸ਼ੀ, ਔਰ ਇਹਨਾਂ ਵਿੱਚ ਬਹੁਤ ਗੁਣ ਨੇ। ਇਹ ਇੱਕ ਬਹੁ ਪੱਖੀ ਪ੍ਰਤਿਭਾ ਦੇ ਮਾਲਕ ਨੇ, ਔਰ ਇਹਨਾਂ ਦੀ ਜੀਵਨ ਦੀ ਹਰ ਇੱਕ ਕੜੀ ਬੜੀ ਜਿਹੜੀ ਬਹੁਤ ਵਧੀਆ ਹੈ। ਉਹ ਜਿਹੜੇ ਵੀ ਗੁਰੂ ਘਰ ਬਣਦੇ ਨੇ, ਜਦੋਂ ਵੀ ਅਸੀਂ ਕੋਈ ਪੰਥਕ ਮਸਲਿਆਂ 'ਤੇ ਵਿਚਾਰ ਹੁੰਦੀ ਹੈ ਜਾਂ ਗੱਲ ਹੁੰਦੀ ਹੈ, ਇਹਨਾਂ ਦੀ ਜਿਹੜੀ ਹੈ ਅਗਵਾਈ ਲਈ ਜਾਂਦੀ ਹੈ। ਜੇ ਇੱਥੇ ਇਹ ਵੀ ਕਹਿ ਦਿਆ ਜਾਏ ਕਿ ਇਹ ਇੱਥੋਂ ਦੇ ਪੰਥਕ ਹਲਕਿਆਂ ਦੇ ਗੁਰਚਰਨ ਸਿੰਘ ਟੋੜਾ ਹਨ, ਤਾਂ ਕੋਈ ਅਤਕਥਨੀ ਨਹੀਂ ਹੋਵੇਗੀ। ਜਿਹਨੇ ਵੀ ਸਾਡੇ ਪੰਜਾਬ ਦੇ ਵਿੱਚੋਂ ਪੰਥਕ ਲੀਡਰ ਨੇ, ਭਾਵੇਂ ਉਹ ਗੁਰਚਰਨ ਸਿੰਘ ਟੋੜਾ ਹੋਵੇ, ਭਾਵੇਂ ਹਰਚੰਦ ਸਿੰਘ ਲੌਂਗੋਵਾਲ ਹੋਵੇ, ਭਾਵੇਂ ਸੁਰਜੀਤ ਸਿੰਘ ਬਰਨਾਲਾ ਹੋਵੇ, ਭਾਵੇਂ ਮਨਜੀਤ ਸਿੰਘ ਕਲਕੱਤਾ ਹੋਵੇ, ਭਾਵੇਂ ਕੋਈ ਜਥੇਦਾਰ ਹੋਵੇ, ਉਹ ਜਦੋਂ ਵੀ ਆਉਂਦਾ ਉਹਨਾਂ ਦਾ ਮੁਕਾਮ ਇਹਨਾਂ ਦੇ ਵੈਨਕੂਵਰ ਦੇ ਘਰ ਦੇ ਵਿੱਚ ਹੀ ਹੁੰਦਾ। ਔਰ ਇਹਨਾਂ ਨੇ ਇੱਥੇ ਇਹ ਬੜੀਆਂ ਇੱਥੇ ਜਿਹੜੀਆਂ ਨਵੀਆਂ ਪੈੜਾਂ ਪਾਈਆਂ ਨੇ, ਜਿਹੜੀਆਂ ਇਹਨਾਂ ਦੀਆਂ ਪੈੜਾਂ ਨੇ, ਉਹਨਾਂ ਨੂੰ ਕੋਈ ਮਿਟਾ ਨਹੀਂ ਸਕਦਾ। ਉਹਦੀ ਜਿਹੜੀ ਪਹਿਲ ਹੈ ਉਹਦੇ ਵਿੱਚ ਇਹ ਕੈਨੇਡਾ ਦੇ ਇਤਿਹਾਸ 'ਤੇ ਜਿਹੜੀ ਨਗਰ ਕੀਰਤਨ ਦੀ ਜਿਹੜੀ ਪ੍ਰਥਾ ਹੋਈ ਸੀ, ਉਹ ਨਗਰ ਕੀਰਤਨ ਦੀ ਪ੍ਰਥਾ ਨੂੰ ਸ਼ੁਰੂ ਕਰਨ ਵਾਲਿਆਂ ਦਾ ਮੋਢੀ ਜਾਂ ਪਹਿਲ ਇਹਨਾਂ ਦੇ ਵਕਤ ਹੀ ਹੋਈ ਸੀ ਜਦੋਂ ਇਹ ਖਾਲਸਾ ਦੀਵਾਨ ਸੁਸਾਇਟੀ ਦੇ ਪ੍ਰਧਾਨ ਸਨ। ਇਹ ਉਹ ਨਗਰ ਕੀਰਤਨ ਇਹਨਾਂ ਦੇ, ਉਹ ਇੱਥੇ ਹੀ ਬਸ ਨਹੀਂ ਕਿ ਇੱਥੇ ਖੇਡਾਂ ਤਾਂ ਆਉਂਦੀਆਂ ਸਨ, ਮਗਰ ਪੂਰਨ ਉਸ ਢੰਗ ਦੇ ਨਾਲ ਨਹੀਂ ਹੋ ਸਨ। ਉਹ ਬੱਬਰ ਅਕਾਲੀਆਂ ਦੀ ਯਾਦ ਵਿੱਚ ਜਿਹੜੇ ਖੇਡਾਂ ਹੁੰਦੀਆਂ, ਉਹਨਾਂ ਨੂੰ ਵੀ ਮੁੜ ਸੁਰਜੀਤ ਕਰਨ ਦੇ ਵਿੱਚ ਵੀ ਇਹਨਾਂ ਨੇ ਇੱਕ ਕਾਫੀ ਵੱਡਾ ਰੋਲ ਸੀ, ਔਰ ਇਹਨਾਂ ਦੀ ਅਗਵਾਈ ਹੀ ਸੀ। ਔਰ ਇੱਥੇ ਕਿਉਂਕਿ ਇਹਨਾਂ ਨੇ ਜਿਹੜੀਆਂ ਪਿਛਲੀ ਪੰਥਕ ਫਿਜ਼ਾ ਦੇਖੀ ਸੀ, ਉਹ ਹਾਲ ਦੇਖਿਆ ਸੀ ਮਾਸਟਰ ਤਾਰਾ ਸਿੰਘ ਦੇ ਵਕਤ, ਜਦੋਂ 1960 ਦੇ ਵਿੱਚ ਜਿਹੜੀ ਦਿੱਲੀ ਦੇ ਵਿੱਚ ਗੋਲੀ ਚੱਲੀ, ਇਹ ਉਸ ਵਕਤ ਦੇ ਚਸ਼ਮਦੀਨ ਗਵਾਰ ਸਨ, ਕਿਉਂਕਿ ਇੱਥੇ ਆਉਣ ਤੋਂ ਪਹਿਲਾਂ ਦਿੱਲੀ ਰੇਲਵੇ ਦੇ ਵਿੱਚ ਡਰਾਫਟਸਮੈਨ ਦਾ ਕੰਮ ਕਰਦੇ ਸਨ। ਕਾਫੀ ਸਮੇਂ ਜਿੱਥੇ ਵੀ ਕੋਈ ਗੱਲਬਾਤ ਹੋਏ ਉਹਦੇ 'ਚ ਇਹ ਸ਼ਰੀਕ ਹੁੰਦੇ ਸਨ, ਜੋ ਕੁਛ ਵੀ ਹੈ। ਇੱਥੇ ਹੀ ਗੱਲ ਨਹੀਂ ਕਿ ਜਿਹੜਾ ਗੁਰਦੁਆਰਾ ਖਾਲਸਾ ਦੀਵਾਨ ਸੁਸਾਇਟੀ ਦੇ ਲਈ ਬੜੀਆਂ ਜਿਹੜੀਆਂ ਪ੍ਰੋਪਰਟੀਜ਼ ਖਰੀਦੀਆਂ ਨੇ, ਉਹਦੇ ਪਿੱਛੇ ਜਿਹੜੀ ਸੋਚ ਸੀ, ਉਹਦੇ ਪਿੱਛੇ ਜਿਹੜੀ ਸੀ ਸਾਰਾ ਕੁਝ ਜਿਹੜਾ ਸੀ, ਉਹ ਸਿਆਣਪ, ਦੂਰ ਅੰਦੇਸ਼ੀ, ਉਹ ਇਹਨਾਂ ਦੀ ਹੀ ਸੀ, ਔਰ ਇਹਨਾਂ ਦੀ ਸੀ।
ਜੋ ਮੈਂ ਜਦ ਤੱਕ ਦੇਖਿਆ, ਜੋ ਮੇਰਾ ਮੈਂ ਅਨੁਭਵ ਕੀਤਾ, ਉਹ ਸੰਸਾਰ ਇੱਕ ਠੰਡੇ ਸੁਭਾਅ ਦੇ ਇਹਨਾਂ ਦਾ ਵਿਅਕਤਿਤਵ ਹੈ। ਔਰ ਦੂਜੀ ਗੱਲ ਇਹ ਕਿ ਇਹ ਹਰ ਇੱਕ ਨੂੰ ਸਹਿਯੋਗ ਦੇਣ ਵਾਲੇ, ਹਰ ਇੱਕ ਦੀ ਅਗਵਾਈ, ਕੋਈ ਵੀ ਬੰਦਾ ਪੰਥਕ ਕਾਰਜ ਕਰਨਾ ਚਾਹੇ ਉਹਦੇ ਨਾਲ ਸਿਰ ਜੋੜ ਕੇ ਮੋਢਾ ਲਾ ਕੇ ਉਹਨੂੰ ਹੱਲਾ ਸ਼ਰੀਰ ਦੇਣ ਵਾਲੇ ਨੇ। ਔਰ ਇੱਥੇ ਮੈਂ ਜਿਹੜਾ ਦੱਸਿਆ ਕਿ ਬਹੁਤ ਪੱਕੀ ਸ਼ਖਸੀਅਤ ਹੈ, ਇੱਥੇ ਹੀ ਬਸ ਨਹੀਂ, ਥੋੜ੍ਹਾ ਬਹੁਤਾ ਇੱਥੇ ਜਿਹੜੇ ਜਿੱਥੋਂ ਜਦੋਂ ਅਸੀਂ ਪੱਤਰਕਾਰੀ ਦੀ ਵੀ ਗੱਲ ਕਰਦੇ ਹਾਂ, ਇੱਥੇ ਇੱਕ ਅਖਬਾਰ ਪੰਜਾਬੀ ਟ੍ਰਿਬਿਊਨ ਜਦੋਂ ਸ਼ੁਰੂ ਕੀਤਾ ਸੀ, ਉਹਨੂੰ ਸ਼ੁਰੂ ਕਰਨ ਵਿੱਚ ਵੀ ਇਹਨਾਂ ਦਾ ਰੋਲ ਸੀ। ਔਰ ਉਹ ਅਖਬਾਰ ਇਹਨਾਂ ਨੇ ਇੱਥੇ ਸ਼ੁਰੂ ਕੀਤਾ, ਕਾਫੀ ਦੇਰ ਚੱਲਦਾ ਰਿਹਾ। ਲਿਖਣ ਪੜ੍ਹਨ ਦਾ ਵੀ ਇਹਨਾਂ ਦਾ ਕਾਫੀ ਸ਼ੌਂਕ ਸੀ। ਜਿਹੜੀ ਮੇਰੀ ਪਿੱਛੇ ਗਜ਼ਲ ਲਹਿਰ ਦੀ ਕਹਾਣੀ ਦੇ ਵਿੱਚ ਜਿਹੜਾ ਪਹਿਲਾ ਚੈਪਟਰ ਹੈ, ਕਿਉਂਕਿ ਜਿਹੜੀ ਗਜ਼ਲ ਲਹਿਰ ਦੇ ਵਿੱਚ ਜਿਹੜੀ ਸ਼ੁਰੂਆਤ ਹੈ ਉਹ ਇੱਥੋਂ ਵੈਨਕੂਵਰ ਤੋਂ ਹੋਈ ਸੀ, ਇਹ ਚਿੰਗਿਆੜੀ ਇੱਥੋਂ ਹੀ ਚੱਲੀ ਸੀ। ਉਹਦਾ ਜਿਹੜਾ ਪਹਿਲਾ ਚੈਪਟਰ ਸੀ ਗਜ਼ਲ ਲਹਿਰ, ਕੈਨੇਡਾ 'ਚ ਗਜ਼ਲ ਲਹਿਰ ਦਾ ਆਗਾਜ਼, ਉਹ ਸਾਡੇ ਬਾਈ, ਮੈਂ ਇਹਨਾਂ ਨੂੰ ਸਤਿਕਾਰ 'ਚ ਬਾਈ ਕਹਿੰਦਾ, ਬਾਈ ਦਲਜੀਤ ਸਿੰਘ ਹੋਰਾਂ ਦਾ ਹੀ ਕੰਮ ਹੈ ਸੀ। ਇਹ ਸਾਡੀ ਸੰਸਥਾ ਜਿਹੜੀ ਹਰਦਰਸ਼ਨ ਮੈਮੋਰੀਅਲ ਇੰਟਰਨੈਸ਼ਨਲ ਟਰੱਸਟ, ਇਹ ਉਹਦੇ ਸਾਡੇ ਟਰੱਸਟੀ ਨੇ, ਉਹਦੇ ਵਿੱਚ ਸਾਡੇ ਜਿਹੜਾ ਵੀ ਇਹ ਕਾਰਜ ਇਹ ਕਰਨਾ, ਇਹ ਉਹ ਬੜੀ ਥਾਵਾਂ 'ਤੇ ਜਾਈਦਾ, ਉਹ ਅਸੀਂ ਕਈ ਵਾਰ ਥਾਂ ਜਾਈਦਾ, ਅਤੇ ਮੇਰਾ ਯਤਨ ਹੁੰਦਾ ਜੇ ਮੈਂ ਆਪਣਾ ਕਾਰਡ ਦੇਣ ਦੀ ਕੋਸ਼ਿਸ਼ ਕਰਾਂ ਇਹ ਹੱਥ ਫੜ ਲੈਣਗੇ, ਉਹ ਕਹਿੰਦਾ ਵੀ ਨਹੀਂ ਇਹ ਮੈਨੂੰ ਹੀ ਸੇਵਾ ਕਰਨ ਦਿਓ। ਇਹ ਸੇਵਾ ਦਾ ਚਾਹ ਮੇਰੇ ਨਾਲ ਨਹੀਂ, ਇਹ ਹਰ ਇੱਕ ਥਾਂ ਇਹਨਾਂ ਦਾ ਹੁੰਦਾ ਕਿ ਮੈਂ ਸੇਵਾ ਕਰਾਂ। ਇੱਥੇ ਹੀ ਬਸ ਨਹੀਂ, ਜਿਹੜਾ ਇੱਕ ਇਤਿਹਾਸਿਕ ਕਾਰਜ ਉਹ ਭਾਵੇਂ ਦੋ ਜਣਿਆਂ ਦਾ ਹੈ, ਉਹ ਇਹ ਕਾਰਜ ਕੀਤਾ, ਇਹ ਮਿਨਟ ਬੁੱਕ ਜਿਹੜੀ ਇਹਨਾਂ ਨੇ ਐਡਿਟ ਕੀਤੀ ਹੈ, ਇਹ ਮਿਨਟ ਬੁੱਕ ਅੱਜ ਤੋਂ 5-6 ਸਾਲ ਪਹਿਲਾਂ ਇੱਥੇ ਤਾਜ ਬੈਂਕਟ ਹਾਲ ਦੇ ਵਿੱਚ ਇਸ ਨੂੰ ਰਿਲੀਜ਼ ਕੀਤਾ ਗਿਆ ਸੀ। ਮਿਨਟ ਬੁੱਕ ਖਾਲਸਾ ਦੀਵਾਨ ਸੁਸਾਇਟੀ ਦੀ ਜਿਹੜੀ ਹੈ, ਇੱਕ ਇਤਿਹਾਸਿਕ ਅਤੇ ਹਿਸਟੋਰਿਕ ਇਹ ਕਾਰਜ ਇਹ ਸਰਦਾਰ ਦਲਜੀਤ ਸਿੰਘ ਸੰਧੂ ਦੀ ਅਗਵਾਈ ਦੇ ਵਿੱਚ ਹੋਇਆ। ਮਿਨਟ ਬੁੱਕ ਦੇ ਵਿੱਚ ਕੀ ਕੁਝ ਹੈ ਸੰਧੂ ਸਾਹਿਬ? ਮਿਨਟ ਬੁੱਕ ਜਿਹੜੀ ਹੈਗੀ ਇਹ 1974 ਤੋਂ ਲਾ ਕੇ 1998 ਤਾਈਂ ਜੋ ਮਤਲਬ ਉਸ ਕਮੇਟੀ ਨੇ ਜਿਹੜੇ ਮਿਨਟ ਸੀਗੇ ਸਾਰੇ ਉਹ ਸਾਰੇ ਇਹਦੇ 'ਚ ਦਰਜ ਹੈਗੇ ਆ, ਜੋ ਵੀ ਜੋ ਕੰਮ ਕੀਤਾ ਉਹਦੇ ਵਿੱਚ ਤੁਹਾਨੂੰ ਮਿਲੂ ਇਹਦੇ ਵਿੱਚ। ਇਹ ਜਿਹੜੇ ਪਿੱਛੋਂ ਤੋਂ ਕਾਫੀ ਮਿਨਟ ਬੁੱਕ ਦੀਆਂ ਜਿਹੜੀਆਂ ਪ੍ਰੋਸੀਡਿੰਗਸ ਨੇ ਇੱਕ ਅਹਿਮ ਹੈ, ਇਹ ਜਿਹੜੀਆਂ ਪ੍ਰੋਸੀਡਿੰਗਸ ਨੇ, ਜਿਹੜਾ ਵੀ ਉਹਦੇ 'ਚ ਪ੍ਰਧਾਨ ਬਣਦਾ ਉਹ ਕਿਹੜੇ ਉਹਦੇ ਬੀਰੇ ਆਫਿਸ ਬੀਰੇ ਹੁੰਦੇ ਨੇ, ਉਹਨਾਂ ਦੇ ਉਹਨਾਂ ਦਾ ਜਿਹੜੇ ਉਹਨਾਂ ਦੇ ਕਾਰਜਸ਼ੀਲਤਾ ਦਾ ਵਰਣਨ, ਉਹਨਾਂ ਦੀ ਪ੍ਰੋਸੀਡਿੰਗਸ ਜਿਹੜੀਆਂ ਨੇ ਉਹ ਇਸ ਦੇ ਵਿੱਚ ਇਹਨਾਂ ਨੇ ਇਹ ਦਿਖਾਉਣ ਦਾ ਯਤਨ ਕੀਤਾ ਹੈ। ਇਹ ਇੱਕ ਬੜੀ ਵੱਡੀ ਗੱਲ, ਇਹ ਬੜੀ ਇਨਫੋਰਮੇਟਿਵ ਹੈ, ਇਹ ਸਾਡਾ ਇੱਕ ਇੱਥੋਂ ਦਾ ਇਤਿਹਾਸ ਹੈ, ਇੱਥੋਂ ਦਾ ਜਿਹੜਾ ਵੀ ਹੈ ਇਹਦੇ ਵਿੱਚ ਇਹ ਦਿਖਾਈ ਦਿੰਦਾ ਹੈ। ਸੰਧੂ ਸਾਹਿਬ, ਵਰਲਡ ਸਿੱਖ ਔਰਗਨਾਈਜੇਸ਼ਨ ਦੇ ਤੁਸੀਂ ਫਾਊਂਡਰ ਮੈਂਬਰਾਂ 'ਚ ਰਹੇ ਹੋ, ਰੋਸ ਗੁਰੂ ਘਰ ਦੇ ਤੁਸੀਂ 2-3 ਵਾਰ ਪ੍ਰਧਾਨ ਰਹੇ ਹੋ, ਹੋਰ ਵੀ ਤੁਸੀਂ ਵੱਖ ਵੱਖ ਅਹੁਦਿਆਂ 'ਤੇ ਰਹੇ ਹੋ ਅਤੇ ਸਿੱਖ ਕਮਿਊਨਿਟੀ ਨੂੰ ਇੱਥੇ ਰਿਪ੍ਰਜੈਂਟ ਕਰਦੇ ਰਹੇ ਹੋ ਅਤੇ ਮਸਲਿਆਂ ਨਾਲ ਜੂਝਦੇ ਰਹੇ ਹੋ ਸਰਕਾਰਾਂ ਨਾਲ ਵੀ, ਕਿਹੜੇ ਕਿਹੜੇ ਅਹਿਮ ਮਸਲੇ ਜਿਹੜੇ ਹੈਗੇ ਨੇ ਸਿੱਖਾਂ ਦੇ ਇੱਥੇ ਜਿਹਨਾਂ ਨੂੰ ਤੁਸੀਂ ਰਿਪ੍ਰਜੈਂਟ ਕੀਤਾ, ਅਤੇ ਜਿਹੜੀਆਂ ਹੋਰ ਪ੍ਰਾਪਤੀਆਂ ਨੇ ਵੀ ਇੱਕ ਤਰ੍ਹਾਂ ਨਾਲ ਵੀ ਆਪਣੇ ਸਿੱਖ ਸੱਭਿਆਚਾਰ ਨੂੰ ਸੰਭਾਲਣ ਲਈ ਕਿਹੜੇ ਕਿਹੜੇ ਯਤਨ ਕੀਤੇ ਗਏ? ਪਹਿਲਾਂ ਮੈਂ ਕਲੀਅਰ ਕਰਦੇ ਹਾਂ ਕਿ ਮਿਸਅੰਡਰਸਟੈਂਡ ਨਾ ਹੋਵੇ, ਜਿਹੜਾ ਮੈਂ ਅਸਲ ਕੰਮ ਕੀਤਾ ਗੁਰਦੁਆਰੇ ਇਹ ਰੋਸ ਸਟਰੀਟ ਦੇ ਵਿੱਚ, ਮੈਂ ਇਕੱਲੇ ਨਹੀਂ ਕੀਤਾ ਹੈਗਾ, ਇੱਕ ਬਹੁਤ ਵੱਡੀ ਸੰਸਥਾ ਸੀਗੀ ਜਿਹੜੇ ਕਿ ਰਲ ਮਿਲ ਕੇ ਸਾਰੇ ਕੰਮ ਕਰਦੇ ਸੀਗੇ, ਭੈਣਾਂ ਭਰਾਵਾਂ ਵਾਂਗੂ ਸਾਰੇ ਕੰਮ ਹੋ ਰਿਹਾ ਸੀਗਾ। ਅਤੇ ਉਹਦੇ ਵਿੱਚ ਮੈਂ ਸਾਨੂੰ ਜਿਹੜਾ ਮੋਸਟ ਇੰਪੋਰਟੈਂਟ ਇੱਕ ਚੈਪਟਰ ਸੀਗਾ 1979 ਦੇ ਵਿੱਚ, ਇਹ ਸੁਸਾਇਟੀ ਦੇ ਵਿਧਾਨ ਦਿਨ ਤੱਕ ਇੱਕ ਜਨਰਲ ਮੀਟਿੰਗ ਕਰਨੀ ਕਮੇਟੀ ਨੂੰ ਜ਼ਰੂਰੀ ਹੈਗੀ ਆ, ਜਨਰਲ ਮੀਟਿੰਗ ਹੋ ਰਹੀ ਸੀ ਤਾਂ ਉਹਦੇ ਵਿੱਚੋਂ ਆਣ ਕੇ ਜਦੋਂ ਮੈਂ ਸਟੇਜ 'ਤੇ ਗਿਆ ਤਾਂ ਇੱਕ ਸੱਜਣ ਨੇ ਜੋਹਨ ਸਿੰਘ ਦੁਸਾਂਝ ਸੀ, ਉਹਨਾਂ ਅੱਗੇ ਮੇਰੇ ਮਾਈਕ ਫੜਨਾ ਸ਼ੁਰੂ ਕੀਤਾ ਅਤੇ ਕਾਫੀ ਤੁੱਕਾ ਮੱਕੀ ਹੋ ਗਈ, ਅਤੇ ਉਹਨਾਂ ਨੇ ਮੇਰੇ 'ਤੇ ਤਾਂ ਬਿਕਸੋ ਢਿੱਲੋਂ 'ਤੇ ਚਾਰਜ ਲਵਾਤਾ ਕੋਮਨ ਸਾਲਟ ਦਾ। ਉਹ ਜਿਹੜਾ ਉਹ ਕੇਸ ਸੀਗਾ ਉਹ 1982 ਦੇ ਵਿੱਚ ਸ਼ੁਰੂ ਹੋਇਆ। ਮੈਂ ਮਿੱਕਰ ਸਿੰਘ ਢਿੱਲੋਂ ਅਤੇ ਸਾਡੇ ਨਾਲ 5-7 ਆਦਮੀ ਹੋਰ ਸੀ ਜਾਂ ਕੋਰਟ 'ਚ ਗਏ, 220 ਜਿਹੜੀ ਕੋਰਟ ਹੈ ਨਾ ਵੈਨਕੂਵਰ ਦੇ ਵਿੱਚ ਮੇਨ ਸਟਰੀਟ 'ਤੇ, ਉੱਥੇ ਕੇਸ ਚੱਲਦਾ ਸੀ ਉਹ ਜੀ।
ਜਦੋਂ ਉਹ ਮੈਂ ਵਿਟਨੈਸ ਬਾਕਸ 'ਤੇ ਵੀ ਗਿਆ ਅਤੇ ਜਿਹੜਾ ਕੋਟਰ ਕਾਰਡ ਸੀਗਾ ਉਹਨੇ ਇੱਕ ਬਕਸ ਹੈ ਮੈਨੂੰ ਲਿਆ ਕੇ ਫੜਾਇਆ, ਮੈਨੂੰ ਕਹਿੰਦਾ, ਮੈਂ ਕਿਹਾ ਇਹ ਕੀ ਹੈਗਾ? ਕਹਿੰਦਾ ਇਹ ਤੁਹਾਡਾ ਗੁਰੂ ਗ੍ਰੰਥ ਸਾਹਿਬ ਹੈਗਾ। ਮੈਂ ਕਿਹਾ ਸਾਡੀ ਗੁਰੂ ਗ੍ਰੰਥ ਸਾਹਿਬ ਤੁਸੀਂ ਕਿੱਦਾਂ ਆ ਗਿਆ? ਮੈਂ ਤਾਂ ਗੁਰੂ ਇੱਥੇ ਸਹੁੰ ਖਾਣੀ ਨਹੀਂ, ਮੈਂ ਤਾਂ ਐਫਰਮ ਕਰੂੰਗਾ। ਅਤੇ ਉਹ ਕਹਿੰਦਾ, ਨੋ, ਤੁਹਾਨੂੰ ਸਹੁੰ ਖਾਣੀ ਪਵੇਗੀ। ਜਦ ਇਹ ਗੱਲ ਹੋ ਰਹੀ ਸੀ ਅਤੇ ਪੰਜਾਬ ਮਿਕਰਸੋਂ ਬਹਿ ਗਿਆ ਜਿਹੜਾ ਪ੍ਰਧਾਨ ਸੀਗਾ, ਉਸ ਵਕਤ ਪ੍ਰਧਾਨ ਮੈਨ ਸੀਗਾ 1982 ਦੇ ਵਿੱਚ। ਮੈਂ ਕਿਹਾ ਵੀ ਆਪਾਂ ਚੱਲੀਏ ਬਾਹਰ, ਇਹ ਤਾਂ ਮਹਾਰਾਜ ਦਾ ਸਵੀਰ ਸਵਾਰੀ ਇੱਥੇ ਆ ਗਈ ਹੈਗੀ ਹੈ, ਇਹ ਪਤਾ ਨਹੀਂ ਕਿੱਦਾਂ ਆ ਗਈ ਹੈ। ਅਤੇ ਅਸੀਂ ਬਾਹਰ ਗਏ ਕੋਰਟ ਦੇ ਵਿੱਚ, ਸਾਰੇ ਜੋੜੇ ਵਾਰ ਲਾ ਕੇ ਮੁੜ ਕੇ ਆ ਗਿਆ ਅਸੀਂ। ਅਤੇ ਜਦ ਮੁੜ ਕੇ ਆਇਆ ਮੈਂ, ਜੱਜ ਮੈਨੂੰ ਕਹਿੰਦਾ ਮਿਸਟਰ ਸੈਂਡੂ, ਡੂ ਯੂ ਨੋ ਯੂ ਆਰ ਇਨ ਕੰਟੈਂਪਟ ਆਫ ਦੀ ਕੋਰਟ? ਮੈਂ ਕਿਹਾ ਯੈਸ ਆਈ ਨੋ। ਕਹਿੰਦਾ ਵੀ ਯੂ ਨੋ ਇਟਸ ਯੂ ਕੈਨ ਹੈਵ ਏ ਬਿਗ ਪੈਨਲਟੀ ਫਾਰ ਦੈਟ। ਮੈਂ ਕਿਹਾ ਆਈ ਨੋ ਦੈਟ। ਅਤੇ ਕਹਿੰਦਾ ਵੀ ਮਾਰੇ ਸਵਾਰੀ ਇੱਥੇ ਕਾਹਦੇ ਨਹੀਂ ਆ ਸਕਦੀ? ਮੈਂ ਕਿਹਾ ਦਿਸ ਨੋਟ ਏ ਪ੍ਰੋਪਰ ਪਲੇਸ ਗੁਰੂ ਗ੍ਰੰਥ ਸਾਹਿਬ ਟੂ ਬਰੋਟ ਐਨ। ਜਿਹੜਾ ਗੁਰੂ ਗ੍ਰੰਥ ਸਾਹਿਬ ਹੈਗਾ ਉਹਦੇ ਲਈ ਪੂਰਾ ਸਾਰਾ ਹੋਣਾ ਚਾਹੀਦਾ ਹੈਗਾ, ਮਹਾਰਾਜ ਹੋਣਾ ਚਾਹੀਦਾ, ਚਾਨ ਕੈਨੋਪੀ ਹੋਣੀ ਚਾਹੀਦੀ ਹੈਗੀ ਆ, ਆਪਣੀ ਪ੍ਰੀਸਟ ਹੋਣਾ ਚਾਹੀਦਾ ਹੈਗਾ, ਪ੍ਰੋਪਰ ਜਗ੍ਹਾ ਹੋਣੀ ਚਾਹੀਦੀ, ਸ਼ੂ ਨਹੀਂ ਹੋਣੀ ਚਾਹੀਦੀ, ਕੋਈ ਨੰਗੇਸਰ ਨਹੀਂ ਹੋਣਾ ਚਾਹੀਦਾ। ਉਹ ਕਹਿੰਦਾ ਓਕੇ, ਤਾਂ ਜੇ ਤੁਸੀਂ ਇੱਥੇ ਨਹੀਂ ਖਾਣੀ ਤਾਂ ਮੈਂ ਤਾਂ ਤੁਸੀਂ ਕੱਲ੍ਹ ਗੁਰਦੁਆਰੇ ਜਾ ਕੇ ਖਾਇਆ ਸਹੁੰ ਖਾਇਓ। ਮੈਂ ਕਿਹਾ ਵੀ ਗੁਰਦੁਆਰੇ ਵੀ ਸੇਮ ਚੀਜ਼ ਹੈ, ਮੈਂ ਤਾਂ ਦੱਸਿਆ ਮੈਂ ਸਹੁੰ ਨਹੀਂ ਖਾਣੀ, ਮੈਂ ਸਿਰਫ ਫੰਡ ਅਫਰਮ ਕਰੂੰਗਾ ਉਹਨੂੰ। ਪਰ ਉਹਨ ਹੋਏ ਵਾਰ ਉਹਨ ਆਰਡਰ ਕਰਤਾ ਕਿ ਯੂ ਹੈਵ ਟੂ ਗੋ ਟੂ ਦੀ ਗੁਰਦੁਆਰਾ ਟੂਮਾਰੋ ਐਂਡ ਟੇਕ ਓਥ ਓਵਰ ਦੇਅਰ। ਮੈਂ ਅਤੇ ਬਿਕਰ ਸਿੰਘ ਦੂਸਰੇ ਦਿਨ ਅਸੀਂ ਗੁਰਦੁਆਰੇ ਗਏ ਅਤੇ ਕਾਫੀ ਹੋਰ ਵੀ ਸੰਗਤ ਸੀਗੀ ਅਤੇ ਦੋ ਆਪਣੇ ਕੋਟ ਰਿਕਾਰਡ ਰਿਹਾ ਨਾਲ, ਉਹਨਾਂ ਦੋ ਪੁਲਿਸ ਵਾਲੇ ਆਫਸਰ ਸੀਗੇ। ਮੈਨੂੰ ਕਹਿੰਦੇ ਸਹੁੰ ਖਾਓ। ਮੈਂ ਕਿਹਾ ਮੈਂ ਤੁਹਾਨੂੰ ਕੱਲ੍ਹ ਵੀ ਦੱਸਿਆ ਸੀ ਮੈਂ ਸਹੁੰ ਨਹੀਂ ਖਾਣੀ ਹੈਗੀ, ਮੈਂ ਫਾਰਮ ਕਰੂੰਗਾ। ਅੱਧਾ ਘੰਟਾ ਰੌਲਾ ਜਿਹਾ ਪੈਂਦਾ ਰਿਹਾ ਅਤੇ ਫਿਰ ਅਸੀਂ ਵਾਪਸ ਕੋਟ ਦੇ ਵਿੱਚ ਆ ਗਏ ਦੁਬਾਰਾ ਫੇਸ਼ ਰਿਹਾ। ਉਹ ਕਹਿੰਦਾ ਮਿਸਟਰ, ਕਹਿੰਦਾ ਤੁਸੀਂ ਸਹੁੰ ਖਾਧੀ ਨਹੀਂ? ਮੈਂ ਕਿਹਾ ਨਹੀਂ, ਮੈਂ ਤੁਹਾਨੂੰ ਪਹਿਲਾਂ ਯੂਰ ਓਨਰ ਕਿ ਮੈਂ ਫਾਰਮ ਕਰੂੰਗਾ, ਸਹੁੰ ਨਹੀਂ ਖਾਊਂਗਾ। ਅਤੇ ਉਹ ਮੈਨੂੰ ਕਹਿੰਦੇ ਜਿਹੜਾ ਜੱਜ ਸੀਗਾ ਉਹ ਕਹਿੰਦਾ ਫਿਰ ਇੱਦਾਂ ਕਰੋ ਤੁਸੀਂ ਬਾਈਬਲ ਦੇ ਸਹੁੰ ਖਾ ਲਓ। ਮੈਂ ਕਿਹਾ ਵੀ ਬਾਈਬਲ ਮੇਰਾ ਗੁਰੂ ਨਹੀਂ ਹੈਗਾ, ਮੇਰਾ ਗੁਰੂ ਗੁਰੂ ਗ੍ਰੰਥ ਸਾਹਿਬ ਆ। ਵੀ ਜੇ ਤੁਸੀਂ ਠੀਲ ਕਰਦੇ ਆ, ਜੇ ਮੈਂ ਬਾਈਬਲ ਦੇ ਸਹੁੰ ਖਾ ਲਵਾਂ, ਮੇਰਾ ਮੈਂ ਮਾਈਂਡ ਹੋਊਗੀ ਮੈਨੂੰ ਉਹ ਵੀ ਜੇ ਔਨ ਸਕ੍ਰਿਪਚਰ ਵਿੱਚ ਆਈ ਡੋਂਟ ਬਿਲੀਵ ਇਟਸ ਨੋਟ ਗੋਇੰਗ ਟੂ ਬੀ ਬਾਈਂਡਿੰਗ ਫਾਰ ਮੀ। ਤਾਂ ਉਹ ਕਹਿੰਦਾ, ਜੱਜ ਕਹਿੰਦਾ ਠੀਕ ਹੈ ਫਾਰਮ ਕਰ ਲਾ। ਫਾਰਮ ਹੋਇਆ ਅਤੇ ਕੇਸ ਡਰੋਪ ਨਹੀਂ ਹੋਇਆ, ਮਤਲਬ ਅਸੀਂ ਕੇਸ ਜਿੱਤ ਗਏ। ਅਤੇ ਜੱਜ ਨੇ ਅਖੀਰ 'ਤੇ ਬੜਾ ਕਿਹਾ, ਕਹਿੰਦਾ ਮਿਸਟਰ ਸੈਂਡੂ ਆਈ ਰਿਸਪੈਕਟ ਯੂਅਰ ਸੈਂਟੀਮੈਂਟਸ, ਕਹਿੰਦਾ ਹੁਣ ਤੁਸੀਂ ਇਹ ਕਰੋ, ਜਾ ਕੇ ਤਾਂ ਫੈਡਰਲ ਗੌਰਮੈਂਟ ਨੂੰ ਅਤੇ ਲੋਕਲ ਗੌਰਮੈਂਟ ਨੂੰ ਚਿੱਠੀਆਂ ਲਿਖੋ ਕਿ ਉਹ ਮਾਰਦੇ ਸਰੂਪ ਜਿਹੜੇ ਆ। ਇਹ ਕਹਿੰਦਾ ਇਟਸ ਨੋਟ ਓਨਲੀ ਹੇਅਰ, 37 ਅਦਰ ਜਿਹੜੇ ਟਾਊਨ ਹੈਗਾ ਉਹਨਾਂ ਵਿੱਚ ਵੀ ਮਹਾਰਾਜ ਦੀ ਸਵਾਰੀ ਤੁਹਾਡੀ ਹੈਗੀ ਆ। ਬਿਲਕੁਲ ਹਾਂ, ਅਸੀਂ ਜਦ ਸਾਰੇ ਕੋਸ਼ਿਸ਼ ਕੀਤੀ, ਸਾਰੇ ਇਕੱਠੀਆਂ ਲਿਖੀਆਂ, ਬਹੁਤ ਸਾਰੇ ਖਤੋਬਦਾਦ ਹੋਇਆ ਅਤੇ ਅਲਟੀਮੇਟਲੀ 22 August 1986 ਨੂੰ ਉਹਨਾਂ ਨੇ ਜਿਹੜੀ ਚਿੱਠੀ ਆਈ ਸਾਨੂੰ, ਜਿਹੜਾ ਅਟੋਰਨੀ ਜਨਰਲ ਸੀ ਬ੍ਰਾਇਨ ਸਮਿਥ, ਉਹਨੇ ਕਿਹਾ ਵੀ ਤੁਸੀਂ ਆਪਣੇ ਮਹਾਰਾਜ ਸੂਰਜ ਜਿਹੜੇ ਹੈ ਗੁਰਦੁਆਰੇ ਆਣ ਕੇ ਕੋਟ 'ਚੋਂ ਆਣ ਕੇ ਲੈ ਜਾਓ। ਮੈਂ 5 ਜਣੇ ਅਸੀਂ ਗਏ ਗੁਰਦੁਆਰੇ, ਕਾਰ ਵਗੈਰਾ ਸਾਫ਼ ਕਰਕੇ ਸਾਰੀ ਕਾਰ ਵਿੱਚ ਲਾਏ ਅਤੇ ਉਹਨਾਂ ਨੇ ਸਾਰੇ ਸਰੂਪ ਜਿਹੜੇ ਸੀ ਉਹ ਬੜੇ ਹਥਿਆਰ ਦੇ ਨਾਲ ਗੁਰਦੁਆਰੇ ਕਮਰੇ ਰੱਖੇ ਸੀਗੇ। ਕਮਰੇ ਵਿੱਚ ਕੋਈ ਹੋਰ ਕੁਛ ਨਹੀਂ ਸੀ, ਵਿਲ ਸਟਿਕ ਸੀ ਸਾਰਾ ਜੀ। ਅਸੀਂ ਸਾਰੇ ਜਿਹੜੀ ਮਹਾਰਾਜ ਸੂਰਜ ਲੈ ਕੇ ਅਤੇ ਗੁਰਦੁਆਰੇ ਰੱਖੇ, ਗੁਰਦੁਆਰੇ ਵਿੱਚ ਸੋ ਪਏ, ਉਹ ਗੁਰਦੁਆਰੇ ਹੌਲੀ ਲੋਕ ਲੈ ਗਏ ਉਹਨਾਂ ਨੂੰ ਸੂਰ ਆਪਾਂ ਘਰਾਂ ਦੇ ਵਿੱਚ। ਅਤੇ ਇਹ ਹਿਸਟਰੀ ਹੈਗੀ ਹੈ ਗੁਰੂ ਗ੍ਰੰਥ ਸਾਹਿਬ ਦੀ, ਜਿਹੜੀਆਂ ਬੀੜਾਂ ਸੀਗੀਆਂ ਉਹ ਗੁਰਦੁਆਰੇ 'ਚ ਕਿੱਦਾਂ ਆਈਆਂ ਔਰ ਕਿਵੇਂ ਉਹ ਕੋਟਾਂ 'ਚੋਂ ਚੁੱਕੀਆਂ ਗਈਆਂ। ਇਹ 'ਚ ਬਹੁਤ ਸਾਰੇ ਲੋਕਾਂ ਨੇ ਆਪਣਾ ਯੋਗਦਾਨ ਪਾਇਆ, ਜਿਹਨਾਂ ਮੈਂ ਵੀ ਨਾਲ ਸੀ ਉਹਨਾਂ ਦੇ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ, ਜਿੱਥੇ ਮਾਣ ਸਤਿਕਾਰ ਦੀ ਗੱਲ ਹੁੰਦੀ ਹੈ ਉੱਥੇ ਤੁਸੀਂ ਸੁਣਿਆ ਹੀ ਹੈ ਕਿ ਵੀ ਕਿਸ ਢੰਗ ਨਾਲ ਪਹਿਲੇ ਇੱਥੇ ਕੋਰਟ ਕਚਹਿਰੀਆਂ 'ਚ ਵੀ ਛੋਟੇ ਸਰੂਪ ਗੁਰੂ ਸਾਹਿਬ ਦੇ ਲਿਆ ਕੇ ਸਹੁੰਆਂ ਚੁਕਾਈ ਜਾਂਦੀਆਂ ਸਨ ਅਤੇ ਪਰ ਇਹਨਾਂ ਨੇ ਕਿਉਂਕਿ ਸਹੁੰ ਚੁੱਕਣੀ ਮਨਮਤ ਹੈ ਇੱਕ ਤਰ੍ਹਾਂ ਦੀ, ਜੇ ਤੁਸੀਂ ਸੱਚੇ ਹੋ, ਤੁਹਾਡਾ ਕਿਰਦਾਰ ਸੱਚਾ ਉੱਚਾ ਅਤੇ ਸਾਨੂੰ ਮਨਮਤਾਂ ਦੇ ਨਹੀਂ ਮਗਰ ਲੱਗਣਾ ਚਾਹੀਦਾ, ਉਸ ਉੱਤੇ ਇਹਨਾਂ ਨੇ ਖੜੇ ਹੋ ਕੇ ਕੰਮ ਕੀਤਾ। ਸੰਧੂ ਸਾਹਿਬ, ਇਤਨਾ ਸਮਾਂ ਹੋ ਗਿਆ ਆਪ ਜੀ ਨੂੰ ਇੱਥੇ ਆਇਆ, ਇੱਥੋਂ ਦੀ ਲੋਕਲ ਪੋਲੀਟਿਕਸ ਦੇ ਵਿੱਚ ਵਿਚਰਦਿਆਂ, ਗੁਰਦੁਆਰਾ ਸਾਹਿਬਾਂ ਦੇ ਵਿੱਚ ਕੰਮ ਕਰਦਿਆਂ, ਜਿਹੜੀ ਸਾਡੀ ਆਉਣ ਵਾਲੀ ਪਨੀਰੀ ਹੈ ਜਾਂ ਨੌਜਵਾਨ ਨੇ, ਉਹ ਅੱਜ ਚਿੰਤਾ ਦਾ ਵਿਸ਼ਾ ਬਣਿਆ ਵੀ ਸਿੱਖੀ ਤੋਂ ਕਈ ਦੂਰ ਹੋ ਗਏ ਨੇ, ਕਈ ਸਰੂਪ ਹੁੰਦੇ ਹੋਏ ਵੀ ਗੁਰੂ ਨਾਲ ਨਹੀਂ ਜੁੜੇ ਹੋਏ, ਅਤੇ ਬੱਚੇ ਬੱਚੀਆਂ
ਦੇ ਵਿੱਚ ਇੱਕ ਆਮ ਪ੍ਰੋਬਲਮ ਦੇਖਣ ਨੂੰ ਮਿਲ ਰਹੀ ਹੈ ਵੀ ਕਲੀਨ ਸ਼ੇਵਨ ਬੋਏ ਨੀਡਿਡ ਜਾਂ ਕੋਈ ਐਸੀਆਂ ਡਿਮਾਂਡਸ ਆ ਰਹੀਆਂ ਨੇ ਕਿ ਇਹ ਵਰਲਡ ਵਾਈਡ ਹੀ ਇੱਕ ਤਰ੍ਹਾਂ ਦਾ ਜਿਹੜਾ ਹੈਗਾ ਜਿਹੜਾ ਹੈ ਇਹ ਟ੍ਰੈਂਡ ਚੱਲ ਪਿਆ ਅਤੇ ਕਿਉਂਕਿ ਤੁਸੀਂ ਸਿੱਖੀ ਪ੍ਰਚਾਰ ਪ੍ਰਸਾਰ ਵਾਸਤੇ ਇੱਥੇ ਕੰਮ ਕਰ ਰਹੇ ਹੋ ਸਿੱਖਾਂ ਦੇ ਹਿੱਤਾਂ ਲਈ ਕੰਮ ਕਰ ਰਹੇ ਹੋ ਅਧਿਕਾਰਾਂ ਲਈ ਕੰਮ ਕਰ ਰਹੇ ਹੋ ਪਰ ਆਪਣੇ ਜੇ ਅਸੀਂ ਪੀੜ੍ਹੀ ਹੇਠ ਜੇ ਸੋਟਾ ਫੇਰੀਏ ਤਾਂ ਅਸੀਂ ਕਿੰਨਾ ਕੁ ਕੰਮ ਕੀਤਾ ਜਾਂ ਕਰ ਰਹੇ ਹਾਂ ਵੀ ਸਾਡੀ ਜਿਹੜੀ ਨੌਜਵਾਨ ਜਾਂ ਬੱਚੇ ਹਨ ਉਹ ਗੁਰੂ ਘਰ ਨਾਲ ਜੁੜ ਰਹੇ ਹਨ ਜਿਹੜੇ ਤਾਂ ਜਿਹੜੇ ਪੇਰੈਂਟਸ ਹੈਗੇ ਨੇ ਸੁਚੇਤ ਹੈਗੇ ਆ ਉਹਨਾਂ ਤਾਂ ਆਪਣੇ ਬੱਚੇ ਹੈਗੇ ਸੰਭਾਲੇ ਹੋਏ ਪਰ ਮੈਜੋਰਟੀ ਜਿਹੜੀ ਹੈਗੀ ਆ ਉਹ ਆਪਣੇ ਨਿਗਾਰ ਵੱਲ ਜਾ ਰਹੀ ਆ ਜੀ ਜਿਹੜੇ ਬੱਚੇ ਆਪਣੇ ਹੈਗੇ ਆ ਆਪਣੇ ਜੀ ਮਹਾਰਾਜ ਵੈਸੇ ਤਾਂ ਆਪ ਰੱਖਾ ਹੈਗਾ ਹੁਣ ਆਪ ਸਾਫ ਸੰਭਾਲਣਾ ਹੈਗਾ ਪਰ ਜਿੰਨਾ ਕੁ ਅਸੀਂ ਕਰ ਸਕਦੇ ਸੀ ਅਸੀਂ ਕੀਤਾ ਹੈਗਾ ਅਤੇ ਅਸੀਂ ਜਿੰਨਾ ਚਿਰ ਜਿਹੜੇ ਜਦੋਂ ਮੈਂ ਆਪਣਾ ਕਮੇਟੀ ਦੇ ਵਿੱਚ ਸੀਗਾ ਜਾਂ ਗੁਰਦੁਆਰੇ ਰੋਸ ਸਟਰੀਟ ਦੇ ਨਾਲ ਮੈਂ ਸੰਬੰਧਿਤ ਸੀਗਾ ਉਹਦੇ ਬੱਚੇ ਜਿਹੜੇ ਪੜ੍ਹੇ ਹੈਗੇ ਆ ਮੈਂ ਦੇਖਦੇ ਹੈਗੇ ਆ ਬਹੁਤ ਸਾਰੇ ਬੱਚੇ ਇਸ ਵੇਲੇ ਬਹੁਤ ਚੰਗੀਆਂ ਜੋਬਾਂ 'ਤੇ ਹੈਗੇ ਆ ਆਪਣਾ ਦੇਖ ਰਿਹਾ ਹਰਜੀਤ ਸਿੰਘ ਸੱਜਣ ਇਹ ਵੀ ਉੱਥੋਂ ਪੜ੍ਹਿਆ ਹੈਗਾ ਪੰਜਾਬੀ ਕਲਾਸ ਉੱਥੋਂ ਅਟੈਂਡ ਕਰਦੇ ਰਹੇ ਆ ਉੱਥੇ ਆਉਂਦੇ ਰਹੇ ਹੈਗਾ ਇਹਨਾਂ ਦੇ ਘਰੋਂ ਆ ਡਾਕਟਰ ਹੈਗਾ ਹੋਰ ਬੱਚੇ ਆ ਮੇਰਾ ਅਲੱਗ ਡਾਕਟਰ ਆਪਣਾ ਵਕੀਲ ਹੈ ਲੜਕਾ ਉਹ ਵੀ ਉੱਥੋਂ ਪੜ੍ਹਦੇ ਰਹੇ ਹੈਗੇ ਆ ਅਤੇ ਉਸ ਗੁਰਦੁਆਰੇ ਨੂੰ ਜਿੰਨਾ ਕੁ ਅਸੀਂ ਕਰ ਸਕਦੇ ਅਸੀਂ ਕੀਤਾ ਹੈਗਾ ਅਤੇ ਹੁਣ ਜਿਹੜੇ ਦੂਜੇ ਗੁਰਦੁਆਰੇ ਹੈਗੇ ਆ ਗੁਰਦੁਆਰੇ ਵਿੱਚ ਕਾਫੀ ਐਫਰਟਸ ਹੋ ਰਹੀਆਂ ਨੇ ਅਤੇ ਇਹ ਅਸੀਂ ਗੁਰਦੁਆਰੇ ਨੂੰ ਬਲੇਮ ਨਹੀਂ ਕਰ ਸਕਦੇ ਗੁਰਦੁਆਰੇ 'ਚ ਕੀ ਕਥਾ ਕੀਰਤਨ ਵੀ ਹੁੰਦੇ ਆ ਸਭ ਕੁਝ ਹੋਰ ਹੁੰਦੇ ਆ ਅਤੇ ਇਹ ਪਰ ਹਾਲੇ ਅਸੀਂ ਮੇਰਾ ਖਿਆਲ ਹੈ ਜਿਸ ਯੋਗ ਸਨ ਜਿੰਨਾ ਕੁ ਕਰਨਾ ਚਾਹੀਦਾ ਅਸੀਂ ਉਹ ਕਰ ਨਹੀਂ ਕੁਛ ਕਰ ਨਹੀਂ ਸਕੇ ਹੈਗੇ ਅਜੇ ਹੋਰ ਬੜਾ ਕੁਝ ਕਰਨ ਹੋਰ ਬਹੁਤ ਕਰਨ ਵਾਲਾ ਹੈ ਬਹੁਤ ਕੁਝ ਕਰਨ ਦੀ ਲੋੜ ਹੈ ਐਂਡ ਸਾਨੂੰ ਸਭ ਸਮਾਂ ਜਿਹੜਾ ਇਜਾਜ਼ਤ ਨਹੀਂ ਦੇ ਰਿਹਾ ਪਰ ਗੱਲਾਂ ਤੁਹਾਡੇ ਨਾਲ ਬੜੀਆਂ ਨੇ ਕਿਉਂਕਿ ਤੁਹਾਡਾ ਇੰਨਾ ਵਾਸਟ ਐਕਸਪੀਰੀਅੰਸ ਹੈ ਇਤਨਾ ਤੁਸੀਂ ਕੰਮ ਕੀਤਾ ਸੋਸਾਇਟੀ ਵਾਸਤੇ ਮੈਂ ਜਾਂਦੇ ਜਾਂਦੇ ਆਨੰਦ ਸਾਹਿਬ ਕੁਝ ਦੋ ਸ਼ਬਦ ਤੁਸੀਂ ਕਹਿਣਾ ਚਾਹੋ ਮੈਂ ਇਹੀ ਕਹਾਂਗਾ ਕਿ ਅਕਾਲ ਪੁਰਖ ਸਦਾ ਇਹਨਾਂ ਦੇ ਅੰਗ ਸੰਗ ਰਹੇ ਇਹਨਾਂ ਤੋਂ ਬੜੀ ਸੇਵਾ ਲਈ ਜਾ ਸਕਦੀ ਹੈ ਇਹ ਇੱਥੇ ਸਾਡੇ ਸਿੱਖਾਂ ਦੇ ਪੰਥ ਦੇ ਦਿਮਾਗ ਨੇ ਔਰ ਜਿੰਨੀ ਵੀ ਸੇਵਾ ਹੈ ਉਹ ਸਾਡੇ ਲਈ ਇੱਕ ਬੜੀ ਲਾਭਦਾਇਕ ਹੋਵੇਗੀ ਔਰ ਅਸੀਂ ਇਹਨਾਂ ਦੀ ਚੰਗੀ ਸਿਹਤ ਲਈ ਕਾਮਨਾ ਕਰਦੇ ਹਾਂ ਔਰ ਅਕਾਲ ਪੁਰਖ ਸਦਾ ਅੰਗ ਸੰਗ ਰਹਿਣ ਮੈਂ ਇਹਨਾਂ ਸ਼ਬਦਾਂ ਦੇ ਨਾਲ ਹੀ ਮੈਂ ਇਹਨਾਂ ਨੂੰ ਆਪਣੀ ਮੈਂ ਦਰਸ਼ਕਾਂ ਨੂੰ ਦੱਸਣਾ ਚਾਹਾਂਗਾ ਕਿਉਂਕਿ ਜਿਵੇਂ ਜੈਤੇਜ ਸਿੰਘ ਜੀ ਅਨੰਤ ਨੇ ਕਿਹਾ ਵੀ ਇਹ ਸਿੱਖ ਪੋਲੀਟਿਕਸ ਦਾ ਇੱਕ ਕੇਂਦਰ ਰਹੇ ਨੇ ਸਰਦਾਰ ਦਲਜੀਤ ਸਿੰਘ ਜੀ ਸੰਧੂ ਕਿਉਂਕਿ ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਚਲਾਉਣੀ ਅਤੇ ਸਿੱਖੀ ਪ੍ਰਚਾਰ ਪ੍ਰਸਾਰ ਵਾਸਤੇ ਕੰਮ ਕਰਨਾ ਨਾਲ ਹੀ ਲੀਡਰਸ਼ਿਪ ਕਰਨੀ ਇਹ ਸੌਖੇ ਕੰਮ ਨਹੀਂ ਹੁੰਦੇ ਇਹ ਸਾਰਾ ਸਾਫ ਸੁਥਰੀ ਅਕਸ ਦੇ ਨਾਲ ਸਾਰਾ ਕੁਝ ਚਲਾਉਣਾ ਬਹੁਤ ਮੁਸ਼ਕਿਲ ਹੁੰਦਾ ਸੰਧੂ ਸਾਹਿਬ ਆਪ ਜੀ ਨਾਲ ਇੱਕ ਖਾਸ ਮੁਲਾਕਾਤ 'ਚ ਕਈ ਗੱਲਾਂ ਜਿਹੜੀਆਂ ਉਹ ਰਹਿ ਗਈਆਂ ਨੇ ਅਤੇ ਮੈਂ ਚਾਹਾਂਗਾ ਆਉਣ ਵਾਲੇ ਸਮੇਂ 'ਚ ਅਸੀਂ ਜਿਹੜੇ ਵੱਖ ਵੱਖ ਪੱਖ ਨੇ ਆਪ ਜੀ ਦੀ ਸੇਵਾ ਦੇ ਅਤੇ ਇੱਥੋਂ ਦੇ ਗੁਰੂ ਸਾਹਿਬਾ ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਦੇ ਇੱਥੇ ਜਿਹੜੇ ਹੋਰ ਕੰਮ ਕਰਨ ਵਾਲੇ ਨੇ ਨੌਜਵਾਨ ਹਿੱਤਾਂ ਦੇ ਜਿਹੜੇ ਕੰਮ ਨੇ ਜਾਂ WSO ਵੱਲੋਂ ਜਿਹੜੇ ਹੋਰ ਤੁਸੀਂ ਕਰ ਰਹੇ ਹੋ ਜਾਂ ਇੱਥੇ ਗੁਰਦੁਆਰਾ ਸਾਹਿਬਾਨਾਂ ਦੀ ਜਿਹੜੀ ਬਾਡੀ ਦੇ ਤੁਸੀਂ ਮੈਂਬਰ ਹੋ ਸਾਰੇ ਜਿਹੜੇ ਕੰਮ ਕੀਤੇ ਜਾ ਰਹੇ ਹੋ ਉਹ ਵੀ ਅਸੀਂ ਉਹਨਾਂ ਉੱਤੇ ਵੀ ਗੱਲਬਾਤ ਕਰੀਏ ਅਤੇ ਜਿਹੜੇ ਨੌਜਵਾਨ ਆਪ ਜੀ ਨਾਲ ਜੁੜੇ ਨੇ ਬੱਚੇ ਬੱਚੀਆਂ ਜੁੜੇ ਆ ਉਹਨਾਂ ਨੂੰ ਵੀ ਅਸੀਂ ਦਰਸ਼ਕਾਂ ਦੇ ਰੂਬਰੂ ਕਰਾਈਏ ਵੀ ਜਿਹੜੇ ਕੰਮ ਹੋਣ ਵਾਲੇ ਨੇ ਅਤੇ ਉਹਨਾਂ ਵੱਲ ਕਿਵੇਂ ਅੱਗੇ ਵਧਿਆ ਜਾ ਰਿਹਾ ਕਮਿਊਨਿਟੀ ਦੀ ਕੀ ਲੋੜ ਹੈ ਕਮਿਊਨਿਟੀ ਨੂੰ ਕਿਸ ਤਰ੍ਹਾਂ ਦੀ ਸਿਹਤ ਦੀ ਲੋੜ ਹੈ ਉਸ ਉੱਤੇ ਜਿਹੜੇ ਕੰਮ ਹੋ ਰਹੇ ਨੇ ਅਤੇ ਜਾਂਦੇ ਜਾਂਦੇ ਦੋ ਸ਼ਬਦ ਜੇ ਕੋਈ ਮੇਰੇ ਵੱਲੋਂ ਪੁੱਛਣੇ ਰਹਿ ਗਏ ਜਾਂ ਤੁਹਾਡੇ ਵੱਲੋਂ ਦੱਸਣੇ ਰਹਿ ਗਏ ਜੇ ਤੁਹਾਡੇ ਮਨ 'ਚ ਹਨ ਤਾਂ ਉਹ ਜ਼ਰੂਰ ਸਾਂਝੇ ਕਰ ਲਓ ਅਤੇ ਵੈਸੇ ਹਰਪ੍ਰੀਤ ਸਿੰਘ ਜੀ ਗੱਲ ਇੱਦਾਂ ਆ ਹਾਲੇ ਤਾਂ ਆਪਾਂ ਮੈਂ ਕੁਛ ਨਹੀਂ ਕੀਤਾ ਹੈਗਾ ਕਵਰ ਕੁਛ ਨਹੀਂ ਕੀਤਾ ਹਾਲੇ ਬਹੁਤ ਵੱਡੀ ਲੰਬੀ ਸਟੋਰੀ ਹੈ ਜੇ ਉਹ ਚੱਲ ਪਈ ਹੈ ਤਾਂ ਹਾਂਜੀ ਪਰ ਜਿੰਨਾ ਕੁ ਅਸੀਂ ਕਰ ਸਕੇ ਸੀ ਆਪਣੀ ਧਰਮ ਦੇ ਵਿੱਚ ਅਸੀਂ ਕੀਤਾ ਹੈਗਾ ਅਤੇ ਅਸੀਂ ਪ੍ਰੋਪਰਟੀਆਂ ਵੀ ਖਰੀਦੀਆਂ ਹੈਗੀਆਂ ਨੇ ਮੇਰਾ ਖਿਆਲ ਹੈ ਕਿ ਗੁਰਦੁਆਰੇ ਬਣੇ ਨੂੰ 1.25 ਸਾਲ ਤੋਂ ਉੱਪਰ ਹੋ ਗਿਆ ਹੁਣ ਇਸ ਵੇਲੇ ਹਾਂਜੀ ਅਤੇ ਕੋਈ ਪ੍ਰੋਪਰਟੀ ਨਹੀਂ ਖਰੀਦ ਸਕਿਆ ਹੈਗਾ ਅਸੀਂ ਗੁਰਦੁਆਰਾ ਸਾਹਿਬ ਦੇ ਸਾਹਮਣੇ ਬਿਲਕੁਲ ਸਾਹਮਣੇ ਪ੍ਰੋਪਰਟੀ ਜਿਹੜੀ ਖਰੀਦੀ ਸੀ ਜਿਹੜੀ 15 ਏਕੜ 15 ਲੋਟ ਹੈਗੇ ਨੇ 15 ਘਰ ਉੱਥੇ ਬਣ ਸਕਦੇ ਆ 5,20,000 ਦੀ ਕੀਤੀ ਸੀਗੀ ਇਸ ਵੇਲੇ ਉਹ $25 million ਦੀ ਪ੍ਰੋਪਰਟੀ ਆ ਅਤੇ ਇੱਕ ਪ੍ਰੋਪਰਟੀ ਅਸੀਂ ਹੋਰ ਖਰੀਦੀ ਸੀਗੀ
32 ਏਕੜ ਰਿਚਮੰਡ ਦੇ ਵਿੱਚ। ਅੱਛਾ ਜੀ। ਉਹ ਅਸੀਂ 1982 'ਚ ਖਰੀਦੀ ਸੀਗੀ ਜੀ। ਉਹ ਪ੍ਰੋਪਰਟੀ ਵੀ ਅਸੀਂ ਸਾਡੀ ਇੱਛਾ ਸੀ ਕਿ ਉੱਥੇ ਫਿਊਨਰਲ ਹੋਮ ਬਣਾਇਆ ਜਾਵੇ, ਉੱਥੇ ਕੋਈ ਹਾਂ ਅਸੀਂ ਉਹ ਨੀਡ ਸੀਗੀ, ਉੱਥੇ ਕੋਈ ਰਿਸੋਰਸ ਸੈਂਟਰ ਬਣੇ ਜੀ, ਸਾਰੇ ਕੋਈ ਆਪਣਾ ਧਰਮ ਦਾ ਕੋਈ ਗੱਲਾਂ ਬਾਤਾਂ ਹੋ ਸਕਣ, ਕੋਈ ਗੇਟਾਂ ਖੇਡਾਂ ਵਾਸਤੇ ਬਣੇ। ਪਰ ਉਹ ਅਸੀਂ ਉਹ ਕੋਸ਼ਿਸ਼ ਕੀਤੀ ਸੀ ਪਰ ਉਹ ਸਿਰੇ ਨਹੀਂ ਚੜ੍ਹੀ, ਕਿਉਂਕਿ ਜਿਹੜੀ ਇੱਥੇ ਦੀ ਫਿਊਨਰਲ ਲੋਬੀ ਹੈਗੀ ਉਹ ਬਹੁਤ ਸਟਰੋਂਗ ਹੈਗੀ ਆ। ਭਾਈ ਇੱਕ ਰੀਡਿੰਗ ਪਾਸ ਹੋ ਗਈ ਸੀਗੀ, ਲੇਕਿਨ ਸੈਕਿੰਡ ਰੀਡਿੰਗ ਦੇ ਵਿੱਚ ਉਹ ਸਾਡੀ ਸਕੀਮ ਫੇਲ ਹੋ ਗਈ ਅਤੇ ਉਦੋਂ ਬਾਅਦ ਕਿਸੇ ਨੇ ਕੋਈ ਕੋਸ਼ਿਸ਼ ਨਹੀਂ ਕੀਤੀ ਹੈਗੀ। ਅਤੇ ਜੇ ਉੱਥੇ ਮੈਂ ਸਮਝਦਾ ਕਿ ਉਹ ਬਹੁਤ ਜ਼ਰੂਰੀ ਆ ਉੱਥੇ ਜੇ ਅਸੀਂ ਕੰਮ ਕਰ ਸਕੀਏ ਤਾਂ, ਪਰ ਮਹਾਰਾਜ ਦੀ ਜਿੱਦਾਂ ਜਦੋਂ ਕਰਾਉਣਾ ਜਦੋਂ ਉਦੋਂ ਹੀ ਉਸਨੇ ਕਰਾਉਣਾ ਹੈਗਾ। ਅਤੇ ਬਾਕੀ ਲੈ ਰਹੇ ਬਾਕੀ ਮੈਂ ਆਪਣਾ ਚੜ੍ਹਦੀ ਕਲਾ ਟਾਈਮ ਟੀ ਵੀ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਕੁਝ ਕੁ ਬਲਬਲੇ ਜਿਹੜੇ ਸੀਗੇ ਉਹ ਮੇਰੇ ਸੰਗਤਾਂ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈਗੀ ਆ। ਮੈਂ ਆਸ ਕਰਦਾ ਹਾਂ ਕਿ ਸਰੋਤੇ ਜਿਹੜੇ ਹੈਗੇ ਉਹਨੂੰ ਪਸੰਦ ਕਰਨਗੇ। ਔਰ ਬਾਕੀ ਮੈਂ ਆਪ ਨੂੰ ਵੀ ਵਧਾਈ ਦਿੰਦਾ ਜੋ ਇਹਨਾਂ ਨੇ ਆ ਕੇ ਇੱਥੇ ਸਾਰੇ ਪ੍ਰੋਗਰਾਮ ਨੂੰ ਕਵਰ ਕੀਤਾ ਹੈਗਾ। ਅਤੇ ਬਾਕੀ ਤੁਹਾਡੇ ਪਿਤਾ ਜੀ ਨਾਲ ਸਾਡਾ ਬਹੁਤ, ਅਸੀਂ ਇੱਥੇ ਆਏ ਇੱਥੇ ਰਹੇ ਆ ਤਾਂ ਅਸੀਂ ਤਾਂ ਮਹੀਓ ਨੂੰ ਲੈ ਕੇ ਘਰ ਜਾਂਦਾ ਰਿਹਾ ਸਾਰੇ ਪਾਸੇ, ਅਤੇ ਬੜੇ ਗੁਰਮ ਸੱਜਣ ਨੇ। ਬਸ ਜੋ ਤੁਸੀਂ ਤੁਹਾਡੇ ਮੀਡੀਆ ਨੇ ਕੰਮ ਕੀਤਾ ਹੈਗਾ, ਸਭ ਤੋਂ ਵੱਡੀ ਮੈਨੂੰ ਗੱਲ ਇਹ ਤੁਹਾਡੇ ਪੀੜ੍ਹੀ 'ਚ ਦਿਸੀ ਹੈਗੀ ਆ ਕਿ ਤੁਸੀਂ ਜਿਹੜਾ ਆਪਣਾ ਜਿਹੜੇ ਪ੍ਰੋਗਰਾਮ ਹੈਗਾ ਉਹ ਗੁਰਸਿੱਖੀ ਦੀ ਝਲਕ ਵਿੱਚ ਆਉਂਦੀ ਹੈਗੀ ਹੈਗੀ। ਅਤੇ ਇਹ ਮੇਰਾ ਵੱਡਾ ਕਾਰਨ ਇਹ ਹੀ ਹੈਗਾ ਕਿ ਰਿਸਪੈਕਟ ਕਰਨ ਦਾ, ਮੈਂ ਦਾਦੀ ਸਾਹਿਬ ਤੁਹਾਡੇ ਪਿਤਾ ਜੀ ਤੁਹਾਡਾ ਵੀ ਹਰਪ੍ਰੀਤ ਜੀ ਜਾਣਕਾਰੀ ਲਈ। ਜਦੋਂ ਦਰਦੀ ਸਾਹਿਬ ਇੱਥੇ ਪਿੱਛੇ ਇੱਕ ਵਾਰ ਆਏ ਸਨ, ਸਮਾਗਮ ਇੱਕ ਬੜਾ ਵੱਡਾ ਕੀਤਾ ਸੀ, ਠੀਕ ਹੈ, ਉਹਦੇ ਵਿੱਚ ਦਰਦੀ ਸਾਹਿਬ ਨੂੰ ਵੱਖ ਵੱਖ ਥਾਵਾਂ 'ਤੇ ਲੈ ਕੇ ਗਏ ਸਾਂ। ਉਹਦੇ ਵਿੱਚ ਇਹਨਾਂ ਦੇ ਘਰ ਵੀ ਇੱਕ ਦਿਨ ਉਹਨਾਂ ਦੀ ਆਮਦ ਸੀ, ਚਾਹ ਪਾਣੀ ਦਾ ਪ੍ਰੋਗਰਾਮ ਸੀ। ਇੱਕ ਕੋਈ ਵੀ ਬੰਦਾ ਆਏ ਉਹਨਾਂ ਦੀ ਯਾਤਰਾ ਤਦ ਤੱਕ ਪੂਰੀ ਨਹੀਂ ਹੋਏਗੀ, ਅਧੂਰੀ ਹੋਏਗੀ ਜਦ ਤੱਕ ਕਿ ਬਾਈ ਦੇ ਇਹਨਾਂ ਦੀ ਚੌਕੜ 'ਤੇ ਉਹ ਬੰਦਾ ਨਮਸਕਾਰ ਕਰਕੇ ਨਾ ਜਾਏ। ਤੇਰਾ ਤੁਹਾਡੇ ਡੈਡੀ ਇਹਨਾਂ ਤੋਂ ਮੁਰਸ਼ੀਦ ਬਾਦ ਲੈ ਕੇ ਗਏ ਸਨ। ਉਹ ਬੜੀ ਵਾਰ ਜਦੋਂ ਪੁੱਛਦੇ ਨੇ ਉਹ ਜ਼ਰੂਰ ਕਹਿੰਦੇ ਨੇ ਕਿ ਉਹਨਾਂ ਦਾ ਕੀ ਹਾਲ ਹੈ। ਅਤੇ ਇਹ ਸਾਡੇ ਬੜੇ ਨਿੱਘੇ ਔਰ ਬੜੇ ਹੀ, ਮੈਂ ਕਹਾਂਗਾ ਕਿ ਇਹਨਾਂ ਦਾ ਜਿਹੜਾ ਹੈ ਬੜਾ ਵਿਸ਼ਾਲਤਾ ਹੈ ਔਰ ਹਰ ਇੱਕ ਕਾਰਜ ਦੇ ਵਿੱਚ ਸਾਨੂੰ ਸਹਿਯੋਗ ਔਰ ਸਾਡੀ ਅਗਵਾਈ ਲੈਂਦੇ ਨੇ। ਅਸੀਂ ਇਹਨਾਂ ਸ਼ਬਦਾਂ ਦੇ ਵਿੱਚ ਹੀ ਮੈਂ ਇਹਨਾਂ ਦੇ ਬਾਰੇ ਮੈਂ ਦੱਸ ਸਕਦਾ ਕਿ ਬਹੁਤ ਅੱਛਾ ਜੀ। ਸੂਰਾ ਸੋਈ ਜੋ ਲੜਾ ਦੀਨ ਕੇ ਹੇਤ, ਆਪਣੇ ਦੀਨ, ਆਪਣੇ ਗੁਰਸਿੱਖੀ, ਆਪਣੇ ਗੁਰਸਿੱਖੀ ਦੇ ਵਿਰਸੇ ਨੂੰ ਸੰਭਾਲਣ ਲਈ ਆਪਣੇ ਤਾ ਉਮਰ ਇੱਥੇ ਜੂਝਣ ਵਾਲੇ ਸਰਦਾਰ ਦਲਜੀਤ ਸਿੰਘ ਹੋਰਾਂ ਨਾਲ ਅਸੀਂ ਗੱਲਬਾਤ ਕਰ ਰਹੇ ਸਾਂ। ਅਤੇ ਮੈਂ ਇੱਕ ਵਾਰ ਫਿਰ ਤੋਂ ਦੋਹਾਂ ਦਾ, ਸੱਜਣਾ ਦਾ ਧੰਨਵਾਦ ਕਰਦਾ ਹਾਂ। ਸਰਦਾਰ ਜੈਤੇਕ ਸਿੰਘ ਆਨੰਦ ਜੋ ਸਿਰਕੜ ਜਰਨਲਿਸਟ ਵੀ ਹਨ, ਆਪਣੀ ਨਾਸਾਜ਼ ਤਬੀਅਤ ਖਰਾਬ ਹੋਣ ਦੇ ਬਾਵਜੂਦ ਵੀ ਬਹੁਤ ਹਿੰਮਤੀ ਹਨ। ਇਸ ਉਮਰੇ ਵੀ 3 ਵਾਰ ਡਾਇਲਸਿਸ ਹਫ਼ਤੇ 'ਚ ਹੋਣ ਦੇ ਬਾਵਜੂਦ ਵੀ ਵੱਡੇ ਵੱਡੇ ਜੋ ਕਾਰਜ ਹਨ ਕੌਮ ਲਈ, ਕੌਮ ਦੇ ਸ਼ਹੀਦਾਂ ਲਈ, ਉਹਨਾਂ ਦੀ ਯਾਦਗਾਰਾਂ ਮਨਾਉਣ ਲਈ ਉਹ ਕਰ ਰਹੇ ਹਨ। ਅਤੇ ਨਾਲ ਹੀ ਸਰਦਾਰ ਦਲਜੀਤ ਸਿੰਘ ਸੰਧੂ ਜੋ ਇਹਨਾਂ ਦਾ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੌਮ ਦੀ ਸੇਵਾ ਦੇ ਵਿੱਚ, ਪੰਥ ਦੀ ਸੇਵਾ ਦੇ ਵਿੱਚ ਲੱਗੇ ਹੋਏ ਹਨ, ਦੋਨਾਂ ਦਾ ਬਹੁਤ ਬਹੁਤ ਧੰਨਵਾਦ। ਅਤੇ ਇੱਕ ਵਾਰ ਫਿਰ ਤੋਂ ਜੀ ਆਇਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।